किन्ने दिन हो गए इत्थे मंडी च बैठे? तो आए जी सानू हो गया 5-6 दिन हो गए जी। जी इन्होंने को लेबर है नहीं तो इस करके तुल नहीं रही है, लेबर घट आ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ, ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ ਕੁਛ ਨਹੀਂ ਲੱਗਿਆ। ਮੈਂ ਤਾਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕੀ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਤੋਂ ਆਏ ਜੀ। ਸਾਨੂੰ ਹੋ ਗਿਆ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ। ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨਿਆਂ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ, ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਇਹ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ, ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ। ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ।
ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਹਾਂਜੀ ਹਾਂਜੀ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? 200 ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਹਾਂ। ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਤਾਂ ਕੋਈ ਹੋਇਆ ਨਹੀਂ ਜੀ, ਹਾਂ। ਸਿਸਟਮ ਉਹੀ ਆ, ਹਾਂ। ਸਭ ਕੁਝ ਉਹੀ ਚੱਲ ਰਿਹਾ ਜੀ। ਹਾਂ। ਉਵੇਂ ਜਿਕਰੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਜੀ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਹੁਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਹੁਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ। ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ,
ਕੁਛ ਨਹੀਂ ਕਰਿਆ ਵਾ, ਗੱਲਾਂ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਵੀ ਕਰਤੀ ਹੈ ਬਾਈ ਜੀ ਨੇ। ਕਦੇ ਨਹੀਂ, ਮੂੰਹ- ਸੱਥਾਂ ਦਾ ਜਮਾ ਹੀ ਖਤਮ ਕਰਤੀਆਂ ਵੀਰ ਜੀ, ਹਾਂਜੀ। ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ ਹੈ। ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਅੱਛਾ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਉੱਥੇ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ ਨਾ ਜੀ ਨਾ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ ਹੁਣ। ਹੱਥ ਨੇ ਆ ਕੇ ਦੇ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ, ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ। ਤਾਂ ਨਾਲ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ, ਹਾਂ ਜੀ, ਮੇਰੀਆਂ ਨਸ਼ੇੜੀ ਮੋਟਰਾਂ ਦੀਆਂ ਲੈ ਕੇ 2 ਵਾਰ ਧਾਰਾਂ ਕੱਟੀਆਂ ਗਈਆਂ, ਹਾਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਤੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਹਾਂ ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂੜੀ ਆ ਵੀ ਜਾਂ ਪੂੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਵਾ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ, ਹਾਂਜੀ, ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ, ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਬਿਲਕੁਲ। ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣਾ ਹੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਇਹ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਤਾਂ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ। ਉਹ ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ ਆ, ਅਸੀਂ ਹਿਲਾਉਨੇ ਆ, ਪਲਾਉਨੇ, ਪਲਟਾਉਨੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ, ਮਾੜਾ ਜਿਹਾ ਤੁਹਾਡਾ ਵੀ ਪੁੱਛੀਏ ਹਾਲ ਚਾਲ।
ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ ਇਹ ਇਹਨੂੰ ਦੇਖ ਲਓ ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ 13 ਆ ਗਿਆ 14 ਆ ਗਿਆ ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ ਕਿੰਨੇ ਤੇ ਹੁੰਦਾ ਜੀ ਅੱਛਾ 13 ਦਿਨ ਹੋ ਗਏ ਕਿੰਨੇ ਦਿਨ ਹੋ ਗਏ ਸੇਠ ਸਾਹਿਬ 13 ਦਿਨ ਹੋ ਗਏ ਹਾਂਜੀ ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ ਪਹਿਲਾਂ ਕਿਤੇ 14 ਹੋ ਜਾਂਦੇ ਜੀ ਕਿਤੇ 15 ਹੋ ਜਾਂਦੇ ਜੀ ਹਲਾਈਏ ਵੱਧ ਜਾਂਦੀ ਹੈ ਘਟਦੀ ਨਹੀਂ ਅੱਛਾ ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ ਇਹਦਾ ਕਹਿ ਨਹੀਂ ਮੈਂ ਪਹਿਲੀ ਵਾਰੀ ਹਜੇ ਕੰਮਾਂ 'ਚ ਪੜਿਆ ਜੀ ਅੱਛਾ ਪਹਿਲੀ ਵਾਰ ਬੋਲਣ ਲੱਗੇ ਮੈਂ ਤਾਂ ਆਇਆ ਜੀ ਪਹਿਲੀ ਵਾਰੀ ਨਾਲੇ ਅੱਛਾ ਪਹਿਲਾਂ ਦੂਜੇ ਸੀ ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ ਉਹ ਆ ਨਹੀਂ ਸਕਦਾ ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ ਕੀ ਮਾਹੌਲ ਆ ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ ਮੰਡੀ ਤਾਂ ਹੁਣ ਚਲੇ ਜਾਵਾਂਗੇ ਕਹਿੰਦੇ ਗਿੱਲੀ ਆ ਕਹਿੰਦੇ ਸੈੱਲਾ ਬੁਕਚਰੀ ਨਹੀਂ ਆਉਂਦਾ ਵਿੱਚ ਸਲਾਬੀਆਂ ਵੱਢ ਲਏ ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ ਨਾ ਇਹ ਲੈ ਤਾਂ ਬੇਕਾਰ ਆ ਲੇਬਰ ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ ਮੋਦੀ ਨੂੰ ਤਾਂ ਹੋਰ ਕਿਹਨੂੰ ਪੈਣਗੀਆਂ ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ ਠੀਕ ਹੋ ਯਾਰ ਭਾਈ ਹੋਰ ਬਾਬੇ ਕਿਵੇਂ ਹੋ ਹੋਰ ਜੀ ਕਿਵੇਂ ਆ ਮਾਹੌਲ ਕੀ ਆ ਇਧਰ ਨੂੰ ਮੂੰਹ ਕਰ ਲਓ ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ ਅੱਛਾ ਕੀ ਆ ਮਾਹੌਲ ਵੋਟਾਂ ਦਾ ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦਾ ਕਪੜਾ ਹੈ ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ ਸਰਕਾਰ ਨੇ ਕੋਈ ਚੰਗਾ ਕੰਮ ਕਰਿਆ ਨਾ ਜੀ ਨਾ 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 ਕੋਈ ਨਹੀਂ ਚੰਗਾ ਕਰਿਆ ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ ਹੈ। ਅਕਾਲੀ ਹਾਂ ਭਾਵੇਂ ਖਾਈ ਗਏ ਭਾਵੇਂ ਪੀ ਗਏ ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ ਮੈਂ ਹੀ ਨਹੀਂ ਕਹਿੰਦਾ 9 ਮੋਟਰ ਹੈ ਵੀਰੇ ਮੈਂ ਕੋ ਮਾੜਾ ਕਹੂੰਗਾ 500 ਤੋਂ ਸ਼ੁਰੂ ਹੋਈ ਸੀ ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ ਇਹ ਮੰਗਦੇ 8-8 ਲੱਖ ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ ਬਿਜਲੀ ਮਾਫ ਕਰਤੀ ਫ੍ਰੀ ਕਰਤਾ ਸਾਰਾ ਬਾਦਲ ਨੇ ਕਰਿਆ ਸੀ ਇਹਨੇ ਕੀ ਕਰਿਆ ਬਾਦਲ ਨੇ ਕਰਿਆ ਕਿਹੜੇ ਪਿੰਡ ਤੋਂ ਤੁਸੀਂ ਗਿੱਲਾਂ ਤੋਂ ਗਿੱਲਾਂ ਹਾਂ ਹੋਰ ਕੁਝ ਮੋਦੀ ਖਾ ਲਿਆ ਤਾਂ ਤੋਂ ਕੁਝ ਖਾ ਲਿਆ ਇਹਨੇ ਬਾਦਲ ਨੇ ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ ਅੱਛਾ ਹਾਂ ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ ਜਿਹੜੇ ਹੁਣ ਆਏ ਆ ਬਾਦਲ ਨੇ ਨਹੀਂ ਮਾੜਾ ਕਰਿਆ ਬਾਦਲ ਨੇ ਨਹੀਂ ਮਾੜਾ ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ ਗਰੀਬਾਂ ਵਾਸਤੇ ਵਧੀਆ ਸੀ ਮਜ਼ਦੂਰਾਂ ਵਾਸਤੇ ਵਧੀਆ ਸੀ ਹਾਂ ਬਸ ਕੋਈ ਨਹੀਂ ਫੇਰ ਪੀਵਾਂਗੇ ਚਾਹ ਹਾਂ ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ ਬੁਰਾ ਹਾਲ ਹੀ ਹੈ ਜੀ ਤੋੜ ਲੱਗ ਰਹੇ ਨੇ ਟਾਈਮ ਨਾਲ ਲੱਗੀ ਜਾਂਦੇ ਆ ਹੌਲੀ ਹੌਲੀ 8-8 ਦਿਨ ਹੋ ਗਏ ਬੈਠੇ ਨੂੰ ਤਾਂ ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ ਕੁਝ ਹੋਇਆ ਇਦਾਂ ਦਾ ਨਾ ਨਾ ਜੀ ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ ਸਰਕਾਰ ਨੂੰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ ਬੁਰਾ ਹਾਲ ਆ ਜਮਾ ਜੀ ਬੁਰਾ ਹਾਲ ਆ ਜਮਾ ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਆ ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਆ ਕੋਈ ਵੀ ਨਹੀਂ ਵਧਗਾ ਕੋਈ ਵੀ ਨਹੀਂ ਵਧੀਆ ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੁਣ ਸਾਰੀਆਂ ਇੱਕੋ ਹੀ ਆ ਜੀ ਹਾਂਜੀ ਸਾਰੀਆਂ ਇੱਕੋ ਜਿਹੀਆਂ ਆ ਹੁਣ ਸੜਕਾਂ ਜਦੋਂ ਛੀਮਨਾ ਤੋਂ ਆਉਂਦੇ ਉਦੋਂ ਪੱਟ ਆ ਲੈਂਦੇ ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾਲੇ ਹੁੰਦੇ ਅਸੀਂ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ ਚ ਆਹ ਸੜਕ ਜੀ ਉਹ ਕਹਿੰਦੇ ਵਿਕਾਸ ਹੋ ਰਿਹਾ ਆ ਵਿਕਾਸ ਹੋਇਆ ਟੋ ਐਵੇਂ ਹੀ ਹੁੰਦੇ ਆ ਜੀ ਤਾਂ ਝੋਨਾ ਟੋਇਆ ਪਾਣੀ ਬੀਜਦੀ ਹੁਣ ਕਣਕ ਇਹੀ ਹਾਲ ਹੈ ਅੱਛਾ ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ ਕਿਹੜੇ ਪਿੰਡ ਤੋਂ ਆਏ ਆ ਅਸੀਂ ਲਹਿਰੇ ਸਮਝਦੇ ਤੋਂ ਅੱਛਾ ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ ਇਹ ਹੁਣ ਤਾਂ ਜਮੀ ਖਰਾਬ ਹੈ ਕਿਵੇਂ ਕੰਮ ਠੱਪਾ ਸਾਰੇ ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਸਾਡੇ ਇੱਕੋ ਚੱਕਾ ਜਸਵੀਰ ਬਣਾਇਆ ਉਹ ਮੁੜ ਕੇ ਆਇਆ ਹੀ ਨਹੀਂ ਆਇਆ ਨਹੀਂ ਨਾ ਕਿਉਂ ਮੈਂ ਆਇਆ ਨਹੀਂ ਕੁਛ ਵੀ ਕੁਛ ਆਖਣਗੇ ਕਰਿਆ ਨਹੀਂ ਕੁਛ ਤੁਸੀਂ ਇੱਥੇ ਭਰਪਾਈ ਕਰ ਰਹੇ ਹੋ ਮਜ਼ਦੂਰ ਹੋ ਮਜ਼ਦੂਰ ਹੈ ਝਾਰ ਖਰੀਦ ਰਹੇ ਆ ਅੱਛਾ ਝਾਰ ਮੰਡੀਆਂ 'ਚ ਹਾਂਜੀ ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ ਮੰਡੀਆਂ ਜੀ ਰਾਮਪੁਰਾ ਮਹਾਰਾਜ ਗੁਰੂਸਰ ਆਹ ਮੰਡੀਆਂ 'ਚੋਂ ਖਰੀਦਦੇ ਆ ਜੀ ਜ਼ਿਮੀਂਦਾਰਾਂ ਦਾ ਕੀ ਹਾਲ ਆ ਕਿਸਾਨਾਂ ਦਾ ਕੀ ਹਾਲ ਆ ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ
ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ ਸਕੂਟਰੀ ਵਾਲਾ ਕੋਈ ਵੀ ਆ ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ ਉਦੋਂ ਦੇ ਬੈਠੇ ਆ ਕਿ 10-10 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ। ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ ਹਾਂਜੀ ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ ਹਾਂਜੀ ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ, ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ ਬਿੱਲ ਮਾਫ ਤਾਂ ਕਰਿਆ ਜੀ ਮੈਨੂੰ ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ। ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਕੋਟ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਹੈ ਜੀ ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ ਬਾ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਜ਼ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ
ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ, ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ। ਹਾਂ, ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨਿਆਂ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ, ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ, ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਤਾਂ ਸਾਨ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਜੀ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਤ ਆਈ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ। ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐਂ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਤੋਂ ਠੋਕਿਆ।
ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ। ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ। ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ। ਬਹੁਤ ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ। ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ। ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ? ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ। ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ। ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ? ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ। ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ। ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਵੀ ਹੀ ਕਰਤੀ ਹੈ ਬਈ ਇਹਨਾਂ ਨੇ। ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ ਵੋਟਾਂ ਵੇਲੇ। ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ। ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ। ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ। ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ। ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ, ਛੱਡਦੇ ਨਹੀਂ ਜਮਾ। ਤਾਰਾਂ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ, ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ ਹੌਲੀ ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੁੜੀ ਆ ਵੀ ਜਾਂ ਪੂਰੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ, ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ? ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ।
ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾ ਮਜਬੂਰੀ ਆ, ਬਾ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ, ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ। ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਹੈ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ ਸਾਨੂੰ, ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਤਾਂ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ। ਉਹ ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ ਆ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹਨੂੰ ਵੀ ਪੁੱਛੋ ਲਾਲੇ ਨੂੰ ਜੀ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਲਾ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੀ ਵਾਰੀ ਹਜੇ ਕੰਮ ਪੜਿਆ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੀ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ, ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੁਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ, ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ, ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਂ ਤੋਂ ਕੁਝ ਖਾ ਲਿਆ ਇਹਨੇ, ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਜਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ,
8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਜੀ ਹਜੇ ਪੈਸਿਆਂ ਦਾ ਤਾਂ ਕੋਈ ਵਾਅਦਾ ਹੀ ਨਹੀਂ, ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧਗਾ, ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ, ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਆਹ ਹੁਣ ਸੜਕਾਂ ਜਦੋਂ ਛੀਮਨਾ ਤੋਂ ਆਉਂਦੇ ਉਦੋਂ ਪੱਟ ਆਹ ਲੈਂਦੇ ਦੇਖ ਲਓ ਇੱਥੇ ਲੰਘਣ ਨੂੰ ਜੀ ਯਾਰ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਹੀ ਆਉਂਦੇ ਆ ਜੀ ਤਾਂ। ਝੋਨਾ ਟੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ, ਆ ਮਸਾਂ ਬੜੇ ਮੰਡੀ 'ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ, ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ ਕੁਛ ਵੀ, ਕੁਛ ਆਖਣਗੇ ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ, ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ ਮੈਨੂੰ, ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਗੁਰ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ।
ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ 4 ਸਪੇਰੇ ਉਮਰ ਪਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ ਇਹ ਸਰਕਾਰ ਦੀ ਵਜ੍ਹਾ 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ। ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵਿੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ। ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਅਤੇ ਇਸ ਕਰਕੇ ਤੁਲ ਨਹੀਂ ਰਹੀ। ਇਹ ਲੇਬਰ ਘੱਟ ਆ ਅਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਅਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ, ਹਨੇਰੀ ਆਵੇ ਅਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਇਹ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ। ਉਹਦੇ ਨਾਲ ਜੇ ਤਾਂ ਭਿੱਜ ਜੇ ਅਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ। ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ। ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਮੋਬਾਈਲਾਂ ਦੇ ਮਗਰ ਪੈ ਗਏ ਅਤੇ ਮੋਬਾਈਲ 'ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ 'ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ। ਸਿਸਟਮ ਉਹੀ ਆ, ਸਭ ਕੁਛ ਉਹੀ ਚੱਲ ਰਿਹਾ ਜੀ। ਉਵੇਂ ਜਿਕਰ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ।
ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ। ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ, ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ। ਘਟੇਰੀ ਤੁਹਾਨੂੰ ਦਿਖਾ ਦਿੰਦੇ ਆ, ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ। ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ, ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਜੀ, ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ। ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ। ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ, ਨਾ ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ ਹੁਣ।
ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ। ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ। ਤਾਰਾਂ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਆਈਆਂ ਹਾਂ। ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਹ ਤੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ। ਹਾਂ, ਇਹ ਤਾਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂਰੀ ਆ ਵੀ ਜਾਂ ਪੂਰੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ। ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਕਤਰਾਂ ਦੇ। ਅੱਛਾ। ਹਾਂਜੀ, ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ, ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ, ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ ਸਾਨੂੰ, ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਾਉਣੇ ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ। ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਪਹਿਲੇ ਵਾਰੀ ਹਜੇ ਕੰਮ ਪੜਿਆ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ। ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ।
ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਮਾ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾ ਭਾਈ ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਂ ਤੋਂ ਕੁਝ ਖਾ ਲਿਆ ਇਹਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਕਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਕਰਿਆ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਹੁੰਦਾ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਜੀ, ਹਜੇ ਪੈਸਿਆਂ ਦਾ ਤਾਂ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ। ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ ਛੀਮਨਾ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ। ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਵਿਕਾਸ ਹੋਇਆ ਟੋ ਐਵੇਂ ਦੀ ਆਉਂਦੇ ਆ ਜੀ। ਤਾਂ ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਮਸਾਂ ਬੜੇ ਮੰਡੀ 'ਚ ਆਹ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੇ ਹੀ ਖਰਾਬ ਹੈ। ਕਿਵੇਂ? ਕੰਮ ਠੱਪ ਆ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ, ਕੋਈ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਆ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ, 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਵਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਅਜੇ ਕੱਲ੍ਹ ਟਰੱਕ ਭਰਨ ਲੱਗੇ ਆ। ਅੱਛਾ। ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ।
ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ, ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ, ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਗੁਰ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ, ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਜ਼ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ, ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ
ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਆ ਇੱਥੇ ਮੰਡੀ 'ਚ ਬੈਠੇ? ਕੋਟ ਤੋਂ ਆਏ ਜੀ, ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ ਹਾਂ। ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ ਕਈ ਥਾਵਾਂ ਤੇ ਖੁੱਲੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ, ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਜੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਰਾਜੀ ਹੈ, ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ ਕਦੇ ਮਰਜ਼ੀ ਖਤਮ ਕਰ ਦੇਣਾ ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਤਾਂ ਥਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਹਤਾ ਨਹੀਂ ਭਗਵੰਤ ਮਾਨ ਨੇ, ਸਾਰੇ ਪਾਸੇ ਬਾਹਤਾ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ। ਇੱਥੇ ਸਾਨੂੰ ਕਈ ਦਿਨ ਹੋ ਗਏ, ਘਟੇਰੀ ਤੁਹਾਨੂੰ ਦਿਖਾ ਦਿੰਦੇ ਆ, ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ। ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਸੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ, ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਪੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟੇ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ, ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ, ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ। ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ, ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ,
ਅਸੀਂ 50 ਹੀ ਸੁਨੇਹਾ ਲਾਏ ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਝ ਵੀ ਕਰਵਾਉਣਾ, ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ, ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ? ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤਕਨੀ। ਅਕਾਲੀ ਦਲ? ਹਾਂ ਜੀ ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ, ਭਗਵੰਤ ਮਾਨ ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਵੀ ਹੀ ਕਰਤੀ ਹੈ ਬਈ ਇਹਨਾਂ ਨੇ। ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ। ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ। ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ ਤਾਰਾਂ ਜੀ। ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਹ ਤੋਂ ਬੁਰਾ ਹੀ ਹੈ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਕਾਲੀ ਚੰਗੇ ਸੀ, ਅਸੀਂ ਕਹਿੰਦੇ ਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਪਹਿਲਾਂ ਚੱਲਦਾ ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂੜੀ ਆ ਵੀ ਜਾਂ ਪੂੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ। ਹਾਂਜੀ,
ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ ਹਾਂਜੀ ਹਾਂਜੀ ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ। ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ ਸਾਨੂੰ, ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਇਹ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਇਓ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ, ਆਓ ਮਾੜਾ ਜਿਹਾ ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਲਾ ਦੇਖ ਲਓ, ਇਹਦੇ ਕੀ ਬੜਿਆ ਡੱਬਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੇ ਵਾਰੀ ਹਜੇ ਕੰਮਾਂ 'ਚ ਬੜੇ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੁਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ। ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਜੀ ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦਾ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਂ ਤੋਂ ਕੁਝ ਖਾ ਲਿਆ ਇਹਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ ਜਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਤਾਂ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੁਣ? ਸਾਰੀਆਂ ਇੱਕੋ ਹੀ ਆ ਜੀ।
ਜੀ ਸਾਰੀਆਂ ਇੱਕੋ ਜਿਹੀਆਂ ਆ ਹੁਣ ਸੜਕਾਂ ਜਦੋਂ ਸ਼ੀਮਲਾ ਤੋਂ ਆਉਂਦੇ ਉਦੋਂ ਪੱਟ ਆਹ ਲੈਂਦੇ ਦੇਖ ਆ ਲਓ ਇੱਥੇ ਲੰਘਣ ਨੂੰ ਜੀ ਯਾਰ ਟਰਾਲੀਆਂ ਦਾ ਮਸਾ ਲਿਆਉਂਦੇ ਆ ਅਸੀਂ ਇੱਥੇ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ ਚ ਆਹ ਸੜਕ ਜੀ ਉਹ ਕਹਿੰਦੇ ਵਿਕਾਸ ਹੋ ਰਿਹਾ ਆ ਵਿਕਾਸ ਹੋਇਆ ਟੋ ਐਵੇਂ ਦੀ ਆਉਂਦੇ ਆ ਜੀ ਤਾਂ ਝੋਨਾ ਢੋਇਆ ਪਾਣੀ ਬੀਜਦੀ ਹੁਣ ਕਣਕ ਇਹੀ ਹਾਲ ਹੈ ਅੱਛਾ ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ ਕਿਹੜੇ ਪਿੰਡ ਤੋਂ ਆਏ ਹੋ ਅਸੀਂ ਲਹਿਰੇ ਸਮਝਦੇ ਤੋਂ ਅੱਛਾ ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ ਰਿਹਾ ਹੈਗਾ ਪੂਰਾ ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ ਰਿਹਾ ਹੈਗਾ ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ ਇਹ ਹੁਣ ਤਾਂ ਜਮੇ ਹੀ ਖਰਾਬ ਹੈ ਕਿਵੇਂ ਕੰਮ ਠੱਪਾ ਸਾਰੇ ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ ਉਹ ਮੁੜ ਕੇ ਆਇਆ ਹੀ ਨਹੀਂ ਆਇਆ ਨਹੀਂ ਨਾ ਕਿਉਂ ਮੈਂ ਆਇਆ ਨਹੀਂ ਕੋਈ ਵੀ ਕੁਛ ਆਖਣਗੇ ਕਰਿਆ ਨਹੀਂ ਕੁਛ ਤੁਸੀਂ ਇੱਥੇ ਭਰਪਾਈ ਕਰ ਰਹੇ ਹੋ ਮਜ਼ਦੂਰ ਹੋ ਮਜ਼ਦੂਰ ਆਏ ਝਾਰ ਖਰੀਦ ਰਹੇ ਆ ਜੀ ਅੱਛਾ ਚਾਰ ਮੰਡੀਆਂ 'ਚ ਹਾਂਜੀ ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ ਮੰਡੀਆਂ ਜੀ ਰਾਮਪੁਰਾ ਮਹਾਰਾਜ ਗੁਰੂਸਰ ਆਹ ਮੰਡੀਆਂ 'ਚੋਂ ਖਰੀਦਦੇ ਆ ਜੀ ਜ਼ਿਮੀਂਦਾਰਾਂ ਦਾ ਕੀ ਹਾਲ ਆ ਕਿਸਾਨਾਂ ਦਾ ਕੀ ਹਾਲ ਆ ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ ਸਕੂਟਰੀ ਵਾਲਾ ਕੋਈ ਵੀ ਆ ਕਿਸੇ ਨੂੰ ਸੋਧ ਤਾਂ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ ਉਦੋਂ ਦੇ ਬੈਠੇ ਆ ਕਿ 10-10 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ ਅੱਛਾ ਹਾਂਜੀ ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ ਕਿਸਾਨ ਰੋ ਰਹੇ ਨੇ ਪਿੱਟ ਰਹੇ ਨੇ ਪੂਰਾ ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਆਵਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ ਜਿੰਨੀ ਕੁ ਜੀ ਸਾਡੀ ਸੋਚ ਆ ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ ਬਾਦਲ ਦੀ ਸਰਕਾਰ ਹਾਂਜੀ ਗਰੀਬਾਂ ਵਾਸਤੇ ਵੀ ਸਹੀ ਰਹੀ ਆ ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ ਕਹਾਂ ਵਧਾਈ ਨਹੀਂ ਕੋਈ ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ ਨਹੀਂ ਜੀ ਬਿੱਲ ਮਾਫ ਤਾਂ ਕਰਿਆ ਜੀ ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ 27000 ਹਾਂਜੀ ਕਾਹਦੇ ਮਾਫ ਹੋ ਗਏ 2 ਛੱਤ ਵਾਲੇ ਪੱਖੇ ਚੱਲਦੇ ਆ ਜੀ 2 ਬਲਬ ਚੱਲਦੇ ਆ ਅੱਛਾ ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ ਫਿਰ ਹੋਰ ਕੀ ਹੈ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਕਿੱਥੋਂ ਆਏ ਹੋ ਬਜ਼ੁਰਗੋ ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ ਤੋਂ ਆਏ ਜੀ ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ ਇਹ ਲੇਬਰ ਘੱਟ ਆ ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ ਦੁੱਖ ਸੁੱਖ ਕਿੱਥੇ ਕਰਨਾ ਜੀ ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ ਸਰਕਾਰ ਜਿਵੇਂ ਚੱਲ ਰਹੀ ਆ ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਪੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ ਭੁੱਲ ਕੇ ਵੀ ਵੋਟ ਨਾ ਪਾਇਓ ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ ਇਹ ਸਰਕਾਰ ਦੀ ਵਜ੍ਹਾ 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ ਇਹਨਾਂ ਨੇ 15 ਕਿਲੋ ਦਾ ਠੋਕਿਆ ਰੋਜ਼ ਤਾਰਾਂ ਲੈ ਜਾਂਦੀਆਂ ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ
ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ, ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵਿੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ। ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ। ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਅਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ। ਅਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਅਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨਿਆਂ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ, ਹਨੇਰੀ ਆਵੇ ਅਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਅਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ, ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਅਤੇ ਮੋਬਾਈਲ 'ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ 'ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਛ ਉਹੀ ਚੱਲ ਰਿਹਾ ਜੀ। ਉਹ ਜਿਕਰੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਹਾਂ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਵਾ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਅਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ
ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਪੱਠੇ ਹੀ ਬਹੁਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਹੁਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ। ਘਟੇਰੀ ਤੁਹਾਨੂੰ ਦਿਖਾ ਦਿੰਦੇ ਆ, ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ। ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਸੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਪੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ, ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਪੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ, ਭਗਵੰਤ ਮਾਨ ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਇਹਨਾਂ ਨੇ, ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ, ਆ ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ। ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ। ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ, ਨਾ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ, ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ ਤਾਰਾਂ ਜੀ। ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ, ਉੱਥੇ ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ, ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ?
ਸਾਡੇ ਦਾ ਵੀ ਇਦੋਂ ਬੁਰਾ ਹੀ ਹੈ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਹਾਂ ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂੜੀ ਆ ਵੀ ਜਾਂ ਪੂੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਵਾ। ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ, ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ, ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਆ ਤਰਪਾਲ ਚੱਕ ਕੇ ਵੀ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ। ਉਹ ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ, ਮਾੜਾ ਜਿਹਾ ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰਾ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੇ ਵਾਰੀ ਹਜੇ ਕੰਮ ਬੜੇ ਸੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਮਾ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਕੀ ਹਾਲ ਭਾਈ? ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ?
ਕੋਈ ਪਤਾ ਨਹੀਂ ਲੱਗਦਾ, ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਂ ਤੋਂ ਕੁਝ ਖਾ ਲਿਆ ਇਹਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਕਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਆ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਆ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾ ਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ। ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ। ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਹੀ ਹੁੰਦੇ ਆ ਜੀ। ਤਾਂ ਝੋਨਾ ਟੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ 'ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਾਹਮਣੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੇ ਹੀ ਖਰਾਬ ਹੈ। ਕਿਵੇਂ? ਕੰਮ ਠੱਪਾ, ਸਾਰੇ ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ। ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ, ਕੁਛ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ, 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ੍ਹ ਟਰੱਕ ਭਰਨ ਲੱਗੇ ਆ। ਅੱਛਾ। ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਗਾਹਾਂ ਵਧਾਈ ਨਹੀਂ ਕੋਈ।
ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ। ਨਹੀਂ ਜੀ ਬਿੱਲ ਮਾਫ ਤਾਂ ਕਰਿਆ ਜੀ ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਸੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਕੋਲ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ। ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਪੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਨੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਸ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ। ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਕੋਲ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ, ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ,
ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ, ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਵੇਂ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਵਾ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋਇਆ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਹਤਾ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਹਤਾ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਅਸੀਂ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ, ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਜੀ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ? ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ।
ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ, ਕੁਛ ਨਹੀਂ ਕਰਿਆ, ਵਾ ਗੱਲਾਂ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਵੀ ਹੀ ਕਰਤੀ ਹੈ ਬਈ ਇਹਨਾਂ ਨੇ। ਕਦੇ ਨਹੀਂ, ਮੂੰਹ ਸੱਥਾਂ ਦਾ ਜਮਾ ਹੀ ਖਤਮ ਕਰਤੀਆਂ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ। ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਅੱਛਾ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਉੱਥੇ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ, ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ। ਤਾਂ ਕਰਕੇ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਨਸ਼ੇੜੀ ਮੋਟਰਾਂ ਦੀਆਂ 2 ਵਾਰ ਧਾਰਾਂ ਕੱਟੀਆਂ ਆਈਆਂ, ਹਾਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਹਾਂ ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੁੜੀ ਆ ਵੀ ਜਾਂ ਪੁੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਵਾ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ, ਹਾਂਜੀ, ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ, ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਹੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਤਾਂ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ। ਉਹ ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ।
ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ ਆ, ਅਸੀਂ ਹਿਲਾਉਨੇ ਆ, ਪਲਟਾਉਨੇ ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ, ਆਜੋ ਮਾੜਾ ਲੜ ਚੱਕ ਕੇ ਦਿਖਾਣੇ ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹਨੂੰ ਵੀ ਪੁੱਛੋ ਲਾਲੇ ਨੂੰ ਜੀ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਲਾ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰਾ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ, ਮੈਂ ਤਾਂ ਪਹਿਲੀ ਵਾਰੀ ਹਜੇ ਕੰਮਾਂ 'ਚ ਪੜਿਆ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੀ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ, ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੁਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲਿਆਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਜੀ ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ, ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਛ ਮੋਦੀ ਖਾ ਲਿਆ, ਤਹਾਂ ਤੋਂ ਕੁਛ ਖਾ ਲਿਆ ਇਹਨੇ, ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਕਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਹੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ। ਤਾਂ ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਛ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਉਹ ਸਾਰੀਆਂ ਇੱਕੋ ਜਿਹੀਆਂ ਜੀ। ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ ਸ਼ੀਮਲਾ ਤੋਂ ਆਉਂਦੇ ਉਦੋਂ ਪੱਟ ਲੈਂਦੇ ਦੇਖ ਲਓ, ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਵਿਕਾਸ ਹੋਇਆ ਟੋ ਐਵੇਂ ਹੀ ਆਉਂਦੇ ਆ ਜੀ। ਤਾਂ ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ 'ਚ ਆਹ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਆ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ। ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ?
ਮੈਂ ਕਿਹਾ ਆਇਆ ਨਹੀਂ ਕੁਛ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ ਅੱਛਾ, ਝਾੜ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ, ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਹਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਨੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ
ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ, ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਅਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ। ਹਾਂ, ਅਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਅਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ, ਹਨੇਰੀ ਆਵੇ ਅਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਅਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ, ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਅਤੇ ਮੋਬਾਈਲ 'ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ 'ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਛ ਉਹੀ ਚੱਲ ਰਿਹਾ ਜੀ। ਉਹ ਮੁਝੇ ਕਦੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਵਾ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਅਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ 'ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ।
ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ। ਅੱਗੇ ਕੋਈ ਨਹੀਂ ਹੁੰਦਾ ਸੀ, ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਬਣਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਪੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਅਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਪੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ? ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ? ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ। ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ, ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਜੀ, ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀਆਂ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ। ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ। ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ, ਨਾ ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ, ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ, ਛੱਡਦੇ ਨਹੀਂ ਜਮਾ ਤਾਰਾਂ ਕਿ ਜੀ। ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ, ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ, ਉੱਥੇ ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ, ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹੈ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਇਹ ਤਾਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ ਹੌਲੀ ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੁੜੀ ਆ ਵੀ ਜਾਂ ਪੁੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ,
ਉਹ ਹੌਲੀ ਹੌਲੀ ਜੇ 2-3 ਪਹਿਲਾਣਾ ਚ ਵੀ ਫਿਰ ਲੋਟ ਆਊ। ਇੱਕੇ ਲੱਖ ਤੇ ਮਾਨ ਕੀ ਕਰਦੇ ਦੇਖੋ। ਇਹ ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਵਾ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ, ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਹੈ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ ਸਾਨੂੰ, ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ ਆ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੇ ਵਾਰੀ ਹਜੇ ਕੰਮ ਬੜੇ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ, ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ, ਕੀ ਆ? ਇੱਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦਾ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ।
ਹੋਰ ਕੁਝ ਮੋਦੀ ਖਾ ਲਿਆ ਤਾਂ ਤੋਂ ਕੁਝ ਖਾ ਲਿਆ ਨੇ ਹਾਂ। ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ ਜਿਹੜੇ ਹੁਣ ਆਏ ਆ। ਹਾਂ, ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਕਰਿਆ। ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ, ਗਰੀਬਾਂ ਵਾਸਤੇ ਹੀ ਵਧੀਆ ਸੀ, ਮਜ਼ਦੂਰਾਂ ਵਾਸਤੇ ਹੀ ਵਧੀਆ ਸੀ। ਹਾਂ ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ, ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਤਾਂ ਕੋਈ ਵਾਅਦਾ ਹੀ ਨਹੀਂ, ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਆ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਆ? ਕੋਈ ਵੀ ਨਹੀਂ ਵਧਗਾ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ, ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਆਹ ਲੈਂਦੇ ਦੇਖ ਆ। ਲਓ, ਇੱਥੇ ਲੰਘਣ ਨੂੰ ਜੀ ਯਾਰ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਦੀ ਆਉਂਦੇ ਆ ਜੀ ਤਾਂ। ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ, ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ, ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਹੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ, ਕੁਛ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਆ, ਝਾਰ ਖਰੀਦ ਰਹੇ ਆ ਜੀ ਅੱਛਾ, ਝਾੜ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆ, ਹੁਣ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧ ਤਾਂ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ, ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ, ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇਈ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਸੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋੜ ਨਹੀਂ ਰਹੀ, ਇਹ ਲੇਬਰ ਘੱਟ ਆ।
ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ, ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਉਮਰ ਪਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਹੈ ਜੀ ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਕਤਲਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵਿੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ। ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ। ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਅਤੇ ਇਸ ਕਰਕੇ ਤੁਲ ਨਹੀਂ ਰਹੀ। ਇਹ ਲੇਬਰ ਘੱਟ ਆ ਅਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਅਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨਿਆਂ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ, ਹਨੇਰੀ ਆਵੇ ਅਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ। ਉਹਦੇ ਨਾਲ ਜੇ ਤਾਂ ਭਿੱਜ ਜੇ ਅਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ। ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ। ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ?
ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਝ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਮੁਝੇ ਕਦੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ। ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ। ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਜੀ ਕੀ ਹਾਲ ਹੋਇਆ ਵਾ। ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ ਨਾ। ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਘਟੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ। ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ। ਅੱਗੇ ਕੋਈ ਨਹੀਂ ਹੁੰਦਾ ਸੀ, ਸਾਨੂੰ ਤਾਂ ਅਸੀਂ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟੇ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਜੀ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ, ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ ਸਾਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਅਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ, ਭਗਵੰਤ ਮਾਨ ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਕਰਤੀ ਹੈ ਬਾਈ ਜੀ ਨੇ, ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ,
ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਹੱਥ 'ਚ ਵਗ ਜਾਓ ਜੀ, ਹੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ ਕਿਉਂ ਮਾਲ ਪਸ਼ੂ ਦਾ ਕਰਨਾ ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ, ਕੋਈ दारू ਵਾਲਾ ਕੋਈ ਗੋਲੀਆਂ ਵਾਲਾ ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ ਨਾ ਜੀ ਨਾ ਨਾ ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ ਹੁਣ ਹੱਥ ਨੇ ਆ ਕੇ ਦੇਖ ਲਓ ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ ਛੱਡਦੇ ਨਹੀਂ ਜਮਾ ਤਾਰਾਂ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ, ਹਾਂ ਜੀ ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ ਹਾਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ ਹੋਰ ਕੋਈ ਪਿੱਤਲ ਤਾਂਬਾ ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹੈ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਹਾਂ ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂੜੀ ਆ ਵੀ ਜਾਂ ਪੂੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਕਤਰਾਂ ਦੇ। ਅੱਛਾ, ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ, ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ ਸਾਨੂੰ, ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਾਉਣੇ ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ?
ਪਹਿਲਾਂ ਕਿਤੇ 14 ਹੋ ਜਾਂਦੇ ਸੀ ਕਿਤੇ 15 ਹੋ ਜਾਂਦੇ ਜੀ ਹਲਾਈਏ ਵੱਧ ਜਾਂਦੀ ਹੈ ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੇ ਵਾਰੀ ਹਜੇ ਕੰਮ ਬੜੇ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਕੀ ਹਾਲ ਭਾਈ? ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਂ ਤੋਂ ਕੁਝ ਖਾ ਲਿਆ ਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ ਜਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋੜ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਆ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਆ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾ ਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ। ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਆਹ ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ ਦੇਖ ਲਓ, ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਦੀ ਆਉਂਦੇ ਆ ਜੀ ਤਾਂ। ਝੋਨਾ ਟੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੇ ਹੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ, ਕੁਛ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ, 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਵਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ, ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ।
ਕਿ 10 15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ ਮੈਂ ਕਹਿੰਦਾ ਇਹ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ ਹਾਂਜੀ ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ ਹਾਂਜੀ ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਗਾਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਸ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ। ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ
ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ, ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ ਹਾਂ ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਰਾਜੀ ਹੈ ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ ਕਦੇ ਮਰਜ਼ੀ ਖਤਮ ਕਰ ਦੇਣਾ ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ। ਤਾਂ ਸਾਨ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਵਾ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋਇਆ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਹਤਾ ਜੀ ਭਗਵੰਤ ਮਾਨ ਨੇ, ਸਾਰੇ ਪਾਸੇ ਬਾਹਤਾ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਫੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਫੇਰੇ ਨੇ। ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਫੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ। ਇੱਥੇ ਸਾਨੂੰ ਕਾਇਆ ਦਿਨ ਹੋ ਗਏ, ਘਟੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ। ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਸੀ ਉਹ 'ਚ ਦਾਣੇ। ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ। ਅੱਗੇ ਕੋਈ ਨਹੀਂ ਹੁੰਦਾ ਸੀ, ਸਾਨੂੰ ਤਾਂ ਅਸੀਂ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਹ ਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ।
ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਜੀ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ। ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ, ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ। ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ, ਕਿਹਨੂੰ ਜੀ? ਆਮ ਪਾਰਟੀ ਨੂੰ ਜਮਾਂ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ? ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ। ਅਕਾਲੀ ਦਲ? ਹਾਂ ਜੀ ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ? ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ। ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ, ਭਗਵੰਤ ਮਾਨ ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਇਹਨਾਂ ਨੇ, ਕਦੇ ਸੱਥਾਂ ਦਾ ਜਮਾਂ ਹੀ ਖਤਮ ਕਰਤੀਆਂ ਵੀਰ ਜੀ, ਜਮਾਂ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ। ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ। ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ, ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ, ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਛੱਡਦੇ ਨਹੀਂ ਜਮਾ ਤਾਰਾਂ ਜੀ। ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਤੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਹ ਤੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ ਹੌਲੀ ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੁੜੀ ਆ ਵੀ ਜਾਂ ਪੁੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ, ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ,
ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਛ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ, ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ, ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ, ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ। ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਬਿਲਕੁਲ। ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਹੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਇਹ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਨੇ ਆ, ਪਲਾਉਨੇ, ਪਲਟਾਉਨੇ ਆ। ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਇਓ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੀ ਵਾਰੀ ਹਜੇ ਕੰਮਾਂ 'ਚ ਬੜੇ ਸੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੀ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਕੀ ਹਾਲ ਭਾਈ? ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ, ਕੀ ਆ? ਇੱਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ, ਮਾਹੌਲ ਇਹਦਾ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਛ ਮੋਦੀ ਖਾ ਲਿਆ, ਤਾਹਾਂ ਤੋਂ ਕੁਛ ਖਾ ਲਿਆ ਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਕਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਹੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਛ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ, ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ।
ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧਗਾ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾ ਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਜਿਹੀਆਂ ਜੀ, ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ ਸੀਮਨਾ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਹੀ ਹੁੰਦੇ ਆ ਜੀ ਤਾਂ। ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ, ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ, ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ ਕੁਛ ਵੀ, ਕੁਛ ਆਖਣਗੇ ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਹੁਣ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ, ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ। ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਉਮਰ ਪਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ।
ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵਿੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਅਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਅਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਅਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ ਅਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਅਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਵਿੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਅਤੇ ਇਸ ਕਰਕੇ ਤੁਲ ਨਹੀਂ ਰਹੀ ਇਹ। ਲੇਬਰ ਘੱਟ ਆ ਅਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਅਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ, ਹਨੇਰੀ ਆਵੇ ਅਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ। ਉਹਦੇ ਨਾਲ ਜੇ ਤਾਂ ਭਿੱਜ ਜੇ ਅਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿਉਂ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ ਅਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ। ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ। ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਮੋਬਾਈਲਾਂ ਦੇ ਮਗਰ ਪੈ ਗਏ ਅਤੇ ਮੋਬਾਈਲ 'ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ 'ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ। ਸਿਸਟਮ ਉਹੀ ਆ, ਸਭ ਕੁਛ ਉਹੀ ਚੱਲ ਰਿਹਾ ਜੀ। ਉਵੇਂ ਜਿਕਰ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਹਾਂ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ। ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ।
ਬੁਰਾ ਹਾਲ ਹੋਇਆ ਕਾਲਜ ਕੋਲ ਜਾ ਕੇ ਦੇਖੋ ਜੀ ਕੀ ਹਾਲ ਹੋਇਆ ਵਾ ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ ਨੁਕਸਾਨ ਦੇਖੋ ਕੀ ਹੋ ਜਾਂਦਾ ਇਹ ਵਿਕਾਸ ਕਰਨਗੇ ਇਹ ਹਾਲ ਹੈ ਜੀ ਤੁਸੀਂ ਮਜ਼ਦੂਰੋਂ ਆ ਜਾਓ ਉਰੇ ਆ ਜਾਓ ਤੁਸੀਂ ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ ਸਰਕਾਰ ਜਿਵੇਂ ਚੱਲ ਰਹੀ ਆ ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ ਸਾਰੇ ਪਾਸੇ ਬਾਤ ਆਈ ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ ਭੁੱਲ ਕੇ ਵੀ ਵੋਟ ਨਾ ਪਾਇਓ ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ 4 ਸਪੇਰੇ ਸਾਨੂੰ ਖੱਜਲ ਖਰਾਬ ਇੱਥੇ ਹੀ ਖੱਜਲ ਖਰਾਬ ਹੁੰਦੇ ਆ ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ ਅਸੀਂ ਖੱਜਲ ਖਰਾਬ ਅਸੀਂ ਫਰੋਲੀ ਜਾਂਦੇ ਆ ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ ਆਹ ਡੱਬੇ 'ਚ ਐ ਪਾਉਣੇ ਆ ਆਹ 18 ਆ ਗਿਆ 17 ਆ ਗਿਆ 15 ਆ ਗਿਆ 12 ਆ ਗਿਆ ਉਹਨੂੰ ਚੈੱਕ ਕਰਦੇ ਅੱਗੇ ਕੋਈ ਨਹੀਂ ਹੁੰਦਾ ਸੀ ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ ਨਾ ਜੀ ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ ਸਾਨੂੰ ਸਭ ਕੁਝ ਦਿੰਦੇ ਸੀਗੇ ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ ਇਹਨਾਂ ਨੇ 15 ਕਿਲੋ ਦਾ ਠੋਕਿਆ ਉਦੋਂ ਵੀ ਥੱਲੇ ਲਈ ਆਉਂਦਾ ਸਾਨੂੰ ਤਾਂ ਜਮਾ ਮਾਰਤਾ ਨਹੀਂ ਹਾਂ ਸਾਡਾ ਤਾਂ ਭੱਠਾ ਵਾ ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ ਕਿਹੜੇ ਪਿੰਡ ਤੋਂ ਤੁਸੀਂ ਮੈਂ ਲੋਕਲ ਹੀ ਰਾਮਪੁਰੇ ਤੋਂ ਜੀ ਹਾਂ ਜੀ ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ ਹਾਂ ਜੀ ਸਾਡੇ ਬਾਈ ਪਹਿਲਾਂ ਮਲੂਕਾ ਸੀਗਾ ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ ਹਿੱਕ ਥਾਪੜ ਕੇ ਗਿੱਲਾਂ ਵਾਲੇ ਫਾਟਕਾ ਤੇ ਮੇਰਾ ਘਰ ਆ ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ ਬੁਰਾ ਹਾਲ ਆ ਬਹੁਤ ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ ਬਾਹਲੀ ਵੱਡੀ ਗੱਲ ਕੀ ਆ ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ ਅਸੀਂ 50 ਹੀ ਸੁਨੇਹਾ ਲਾਏ ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ ਅੱਡ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਨੂੰ ਪਰ ਵੋਟ ਇਹਨੂੰ ਨਾ ਪਾਇਓ ਕਿਹਨੂੰ ਜੀ ਆਮ ਪਾਰਟੀ ਨੂੰ ਜਮਾ ਹੀ ਨਹੀਂ ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ ਅਕਾਲੀ ਦਲ ਹਾਂ ਜੀ ਹਾਂ ਬਹੁਤ ਵਧੀਆ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ ਤੁਸੀਂ ਮੰਡੀ ਦੇ ਵਿੱਚ ਬੈਠੇ ਹੋ ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ ਮੈਂ ਪਰਸੋਂ ਆਇਆ ਜੀ ਪਰਸੋਂ ਆਏ ਹਾਂਜੀ ਕੋਈ ਇੱਥੇ ਪੁੱਛ ਗਿੱਛ ਨਹੀਂ ਭੋਰਾ ਵੀ ਆ ਕੇ ਬਹਿ ਜਾਂਦੇ ਆ ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ ਕੋਈ ਪੁੱਛ ਗਿੱਛ ਨਹੀਂ ਭੋਰਾ ਵੀ ਕਿਹੜੇ ਪਿੰਡ ਤੋਂ ਆਏ ਹੋ ਆ ਗਿੱਲ ਕਲਾਂ ਜੀ ਗਿੱਲ ਕਲਾਂ ਹਾਂਜੀ ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ ਜੋ ਚੋਣਾਂ ਆ ਰਹੀਆਂ ਨੇ ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ ਕੋਈ ਕੁਝ ਨਹੀਂ ਕਰਦਾ ਕਾਲੀ ਵੀ ਆ ਗਏ ਕਾਂਗਰਸ ਵੀ ਆ ਗਈ ਇਹ ਵੀ ਆ ਗਿਆ ਭਗਵੰਤ ਮਾਨ ਕੁਝ ਨਹੀਂ ਕਰਿਆ ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ ਸਰਕਾਰ ਕਹਿੰਦੀ ਸੀ ਸੱਥਾਂ 'ਚ ਚੱਲਿਆ ਕਰਾਂਗੇ ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ ਨਾ ਜੀ ਜਮੀ ਨਹੀਂ ਜੀ ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਇਹਨਾਂ ਨੇ ਕਦੇ ਸੱਤਾਂ ਦਾ ਜਮਾ ਹੀ ਖਤਮ ਕਰਤੀਆਂ ਵੀਰ ਜੀ ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਤਾਂ ਦਾ ਇਹਨਾਂ ਨੇ ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਤਾਂ ਜੀ ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ ਕਿਉਂ ਮਾਲ ਪਸ਼ੂ ਦਾ ਕਰਨਾ ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ ਕੋਈ ਦਾਰੂ ਵਾਲਾ ਕੋਈ ਗੋਲੀਆਂ ਵਾਲਾ ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ ਨਾ ਜੀ ਨਾ ਉਦੋਂ ਵੱਧ ਗਿਆ ਕੰਮ ਉਦੋਂ ਵੱਧਦਾ ਹੁਣ ਹੱਥ ਨੇ ਆ ਕੇ ਦੇਖ ਲਓ ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ ਆਪਣੇ ਆਪ ਨੂੰ ਸੇਫਟੀ ਮੰਨਦੇ ਹੋ ਤੁਹਾਡੀ ਸੇਫਟੀ ਹੈ ਕਿਤੇ ਨਾ ਜੀ ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ
ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ। ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ ਛੱਡਦੇ ਨਹੀਂ ਜਮਾ। ਤਾਂ ਕਰਕੇ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ। ਅੱਛਾ। ਹਾਂ ਜੀ ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ ਹਾਂ। ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਤੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ ਹੋਰ ਕੋਈ ਪਿੱਤਲ ਤਾਂਬਾ ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ। ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ। ਹਾਂ ਇਹ ਤਾਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂਰੀ ਆ ਵੀ ਜਾਂ ਪੂਰੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ। ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ ਆ ਜਾਓ, ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ। ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾ ਮਜਬੂਰੀ ਆ, ਬਾ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ। ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ। ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ। ਉਹ ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ ਆ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ ਆ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹਨੂੰ ਵੀ ਪੁੱਛੋ ਲਾਲੇ ਨੂੰ ਜੀ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਲਾ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ। ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ। ਮੈਂ ਤਾਂ ਪਹਿਲੀ ਵਾਰੀ ਹਜੇ ਕੰਮ ਪੜਿਆ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੀ ਵਾਰੀ ਨਾਲੇ। ਅੱਛਾ। ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ, ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੁਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ।
ਲੇਬਰ ਦਾ ਕੋਈ ਸਹਿਯੋਗ ਕੁਝ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ ਹੈ। ਅਕਾਲੀ? ਹਾਂ, ਭਾਵੇਂ ਖਾਈ ਗਏ ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਹਾਂ ਤੋਂ ਕੁਝ ਖਾ ਲਿਆ ਇਹਨੇ, ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ ਜਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਹੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਹੀ ਵਧੀਆ ਸੀ। ਹਾਂ ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਹੀ ਆ ਜੀ, ਹਾਂਜੀ ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ। ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਹੀ ਆਉਂਦੇ ਆ ਜੀ। ਤਾਂ ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ 'ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਆ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਖਰਾਬ ਹੈ। ਕਿਵੇਂ? ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ। ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ ਕੁਛ ਵੀ, ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ, 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧਤਾ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਵਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ੍ਹ ਟਰੱਕ ਭਰਨ ਲੱਗੇ ਆ। ਅੱਛਾ। ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ,
ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ, ਕਿਉਂ ਬਣੀ ਬਣਾਈ ਸਹੂਲਤ ਉਹ ਦੇਈ ਜਾਂਦੇ ਆ, ਗਾਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਜੂਨ ਤੱਕ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ। ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ, ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਹਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਝ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਜ਼ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ, ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਹਾਂ। ਤੇ
4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ ਕਈ ਥਾਵਾਂ ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹਦਾ ਮੀਂਹ ਆਵੇ ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ, ਕਿਉਂ ਇਹ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ, ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ ਕਦੇ ਮਰਜ਼ੀ ਖਤਮ ਕਰ ਦੇਣਾ ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਮੁਝੇ ਕਦੀ ਖੱਜਲ ਖਵਾਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲੇ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ, ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਾਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਘਟੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ, ਆਹ ਡੱਬੇ 'ਚ ਐ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ, ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ, ਆਟੇ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ, ਜਮੇ ਕੁਛ ਵੀ ਨਹੀਂ ਕੀਤਾ ਜੀ। ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ, ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਅਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ।
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ, ਕਿਹਨੂੰ ਜੀ? ਆਮ ਪਾਰਟੀ ਨੂੰ ਜਮਾਂ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ? ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ। ਹਾਂ ਜੀ ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ, ਕੁਛ ਨਹੀਂ ਕਰਿਆ, ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਵੀ ਹੀ ਕਰਤੀ ਹੈ ਬਈ ਇਹਨਾਂ ਨੇ ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ, ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ, ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ, ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ। ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ ਹੁਣ। ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ। ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ, ਛੱਡਦੇ ਨਹੀਂ ਜਮਾ ਤਾਰਾਂ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ, ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ, ਤੇਲ ਕੀ ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹੈ ਜੀ, ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ, ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ, ਇਹ ਤਾਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ ਹੌਲੀ ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂਰੀ ਆ ਵੀ ਜਾਂ ਪੂਰੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਦੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ, ਤਾਂ ਕਣਕ ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ, ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਆ ਜਾਓ ਉਰੇ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ, ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਨੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਹੋਇਆ, ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਕਤਰਾਂ ਦੇ। ਅੱਛਾ। ਹਾਂਜੀ, ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ, ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ। ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ?
ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲਿਫਟ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ 8 ਦਿਨ ਹੋ ਗਏ ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਇਹ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ, ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਇਓ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ, ਆਓ ਮਾੜਾ ਜਿਹਾ ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹ ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ, ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ, ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ, ਮੈਂ ਤਾਂ ਪਹਿਲੇ ਵਾਰੀ ਹਜੇ ਕੰਮ ਪੜਿਆ ਜੀ। ਅੱਛਾ, ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ, ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈੱਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ, ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਮਾ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਯਾਰ ਭਾਈ ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ, ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ ਮਾਹੌਲ ਇਹਦਾ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ, ਨਾ ਨਾ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ ਖਾਈ ਗਏ, ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ? ਹਾਂ। ਹੋਰ ਕੁਝ ਮੋਦੀ ਖਾ ਲਿਆ, ਤਾਹਾਂ ਤੋਂ ਕੁਝ ਖਾ ਲਿਆ ਇਹਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਕਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਨਾ ਜੀ, ਹਜੇ ਪੈਸਿਆਂ ਦਾ ਤਾਂ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਹੈ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਹੈ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਜਿਹੀਆਂ ਜੀ। ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਲੈਂਦੇ ਆਹ ਦੇਖ ਲਓ, ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਐਂਡਰ 'ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆਹ ਵਿਕਾਸ ਹੋਇਆ ਟੋ ਐਵੇਂ ਦੀ ਆਉਂਦੇ ਆ ਜੀ ਤਾਂ। ਝੋਨਾ ਢੋਇਆ ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ 'ਚ ਆਹ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ।
ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਹੀ ਖਰਾਬ ਹੈ। ਕਿਵੇਂ ਕੰਮ ਠੱਪਾ ਸਾਰੇ, ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ 'ਚ ਤਾਂ। ਆਮ ਵਾਲਿਆਂ ਨੇ ਤਾਂ ਜਮੀ ਨਹੀਂ, ਕੋਈ ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ ਆ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ ਨਾ ਕਿਉਂ? ਮੈਂ ਆਇਆ ਨਹੀਂ, ਕੋਈ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਆਏ ਝਾਰ ਖਰੀਦ ਰਹੇ ਆ ਜੀ ਅੱਛਾ, ਝਾੜ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਏ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆ, ਹੁਣ 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧ ਤਾਂ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ, ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾੜ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਗੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਕਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਇਆ ਜੀ ਬਿੱਲ। 27000? ਹਾਂਜੀ, ਕਾਹਦੇ ਮਾਫ ਹੋ ਗਏ? 2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਛੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਹੈ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ? ਕੋਟ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੋਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਾਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਆਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ, ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਤਾਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ
ਸਹੀ ਗੱਲ ਦੱਸਾਂ ਬਾ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ, ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵਿੰਡੋਜ਼ ਟੀਵੀ ਦੇ ਨਾਲ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ। ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ। ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ। ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ? ਕਿੰਨੇ ਦਿਨ ਹੋ ਗਏ ਆ ਇੱਥੇ ਮੰਡੀ 'ਚ? ਫਰੀਦਕੋਟ ਤੋਂ ਆਏ ਜੀ। ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ ਇਹ, ਲੇਬਰ ਘੱਟ ਆ। ਹਾਂ। ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨੇ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ, ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ। ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ। ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ। ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ। ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ। ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਹ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲੇ ਇਹਨਾਂ ਨੇ ਬੁਰਾ ਹਾਲ ਕਰਤਾ। ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ। ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਵਾ। ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਹੁਤ ਆਏ ਨੇ ਭਗਵੰਤ ਮਾਨ ਨੂੰ, ਸਾਰੇ ਪਾਸੇ ਬਹੁਤ ਆ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ
ਭੁੱਲ ਕੇ ਵੀ ਵੋਟ ਨਾ ਪਾਇਓ ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ 4 ਸਫੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਫੇਰੇ ਨੇ ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ ਵੀ 4 ਸਫੇਰੇ ਸਾਨੂੰ ਖੱਜਲ ਖਰਾਬ ਇੱਥੇ ਹੀ ਖੱਜਲ ਖਰਾਬ ਹੁੰਦੇ ਆ ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ ਘਟੇਰੀ ਤੁਹਾਨੂੰ ਦਿਖਾ ਦਿੰਦੇ ਆ ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ ਅਸੀਂ ਖੱਜਲ ਖਰਾਬ ਅਸੀਂ ਫਰੋਲੀ ਜਾਂਦੇ ਆ ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ ਅੱਗੇ ਕੋਈ ਡੱਬਾ ਨਹੀਂ ਛੱਡਦੇ ਸੀ ਉਹ 'ਚ ਦਾਣੇ ਆਹ ਡੱਬੇ 'ਚ ਐ ਪਾਉਣੇ ਆ ਆਹ 18 ਆ ਗਿਆ 17 ਆ ਗਿਆ 15 ਆ ਗਿਆ 12 ਆ ਗਿਆ ਉਹਨੂੰ ਚੈੱਕ ਕਰਦੇ ਅੱਗੇ ਕੋਈ ਨਹੀਂ ਹੁੰਦਾ ਸੀ ਸਾਨੂੰ ਤਾਂ ਇਹੀ ਖੱਜਲ ਖਰਾਬ ਤੇ ਉਹਦੇ ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ ਸਾਨੂੰ ਸਭ ਕੁਝ ਦਿੰਦੇ ਸੀਗੇ ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਲਿਆ 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ ਇਹਨਾਂ ਨੇ 15 ਕਿਲੋ ਦਾ ਠੋਕਿਆ ਉਦੋਂ ਵੀ ਥੱਲੇ ਲਈ ਆਉਂਦਾ ਸਾਨੂੰ ਤਾਂ ਜਮਾ ਮਾਰਤਾ ਨਹੀਂ ਹਾਂ ਸਾਡਾ ਤਾਂ ਪੱਠਾ ਵਾ ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ ਆਟੇ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ। ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ ਸਾਡੇ ਬਾਈ ਜੀ ਪਹਿਲਾਂ ਮਲੂਕਾ ਸੀਗਾ ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ ਹਿੱਕ ਥਾਪੜ ਕੇ ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ ਬੁਰਾ ਹਾਲ ਆ ਬਹੁਤ ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ ਬਾਹਲੀ ਵੱਡੀ ਗੱਲ ਕੀ ਆ ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ ਅਸੀਂ 50 ਹੀ ਸੁਨੇਹਾ ਲਾਏ ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ ਸਾਡਾ ਅੱਧ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ ਇਹਦਾ ਜਮਾ ਸਾਡਾ ਤਾਂ ਪੱਠਾ ਬਾਤ ਹੈ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ ਪਰ ਵੋਟ ਇਹਨੂੰ ਨਾ ਪਾਇਓ ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ ਫਿਰ ਲੋਕ ਕਿਹਨੂੰ ਪਾਉਣ ਪਹਿਲਾਂ ਦੇਖ ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤਕਨੀ ਅਕਾਲੀ ਦਲ। ਹਾਂ ਜੀ ਹਾਂ ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ ਕੋਈ ਇੱਥੇ ਪੁੱਛ ਗਿੱਛ ਨਹੀਂ ਭੋਰਾ ਵੀ ਆ ਕੇ ਬਹਿ ਜਾਂਦੇ ਆ ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ ਕੋਈ ਪੁੱਛ ਗਿੱਛ ਨਹੀਂ ਭੋਰਾ ਵੀ। ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ ਜੋ ਚੋਣਾਂ ਆ ਰਹੀਆਂ ਨੇ ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ ਕੋਈ ਕੁਛ ਨਹੀਂ ਕਰਦਾ। ਕਾਲੀ ਵੀ ਆ ਗਏ ਕਾਂਗਰਸ ਵੀ ਆ ਗਈ ਇਹ ਵੀ ਆ ਗਿਆ ਭਗਵੰਤ ਮਾਨ ਕੁਛ ਨਹੀਂ ਕਰਿਆ ਵਾ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ ਜਮੀ ਨਹੀਂ ਜੀ ਕਦੇ ਵਾਸਤੇ ਖਤਮ ਹੀ ਕਰਤੀ ਹੈ ਬਈ ਜੀ ਨੇ ਕਦੇ ਸੱਥਾਂ ਦਾ ਜਮਾ ਹੀ ਖਤਮ ਕਰਤੀ ਹੈ ਵੀਰ ਜੀ ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ ਹੁਣ ਰੇਕ ਭੱਜ ਚੱਲਿਆ ਜੀ ਵੋਟਾਂ ਵੇਲੇ ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ ਕਿਉਂ ਮਾਲ ਪਸ਼ੂ ਦਾ ਕਰਨਾ ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ ਕੋਈ ਦਾਰੂ ਵਾਲਾ ਕੋਈ ਗੋਲੀਆਂ ਵਾਲਾ ਸਰਕਾਰ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ ਨਾ ਜੀ ਨਾ ਉਦੋਂ ਵੱਧ ਗਿਆ ਕੰਮ ਉਦੋਂ ਵੱਧਦਾ ਹੁਣ ਹੱਥ ਨੇ ਆ ਕੇ ਦੇਖ ਲਓ ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ? ਹਾਂਜੀ ਛੱਡਦੇ ਨਹੀਂ ਜਮਾ ਤਾਰਾਂ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ ਹਾਂ ਜੀ ਮੇਰੀਆਂ ਮੋਟਰਾਂ ਦੀਆਂ 2 ਵਾਰ ਤਾਰਾਂ ਕੱਟੀਆਂ ਗਈਆਂ ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਥੇ ਸਭ ਕੁਝ ਕੱਢ ਕੇ ਲੈ ਗਏ ਵਿੱਚੋਂ ਤੇਲ ਕੀ ਹੋਰ ਕੋਈ ਪਿੱਤਲ ਤਾਂਬਾ ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹੈ ਜੀ ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ
ਨਸ਼ਾ ਤਾਂ ਸਾਰਾ ਅਕਾਲੀਆਂ ਨੇ ਹੀ ਕੀਤਾ। ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ। ਹਾਂ ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੂੜੀ ਆ ਵੀ ਜਾਂ ਪੂੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ ਤਾਂ ਕਣਕ ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ ਬਿਲਕੁਲ। ਹਾਂ ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ, ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁਣ ਤੁਸੀਂ ਜ਼ਿਆਦਾ ਵਿਚਰਦੇ ਹੋ ਸਾਡੇ ਨੂੰ ਤਾਂ ਕੁਝ ਨਹੀਂ ਬਚਦਾਗਾ ਜੀ। ਹਾਂਜੀ ਹਾਂਜੀ ਆ ਜਾਓ ਆ ਜਾਓ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਝ ਨਹੀਂ ਮਿਲਦਾ ਜੀ, ਕੁਝ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਦੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ ਵਾ। ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਅੱਛਾ ਹਾਂਜੀ ਕੱਲੀਆਂ ਚਾਦਰਾਂ ਹੀ ਪਾਈਆਂ ਹੋਈਆਂ ਘਰ ਦਾ ਵੀ। ਹਾਂਜੀ ਹਾਂਜੀ। ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਜ਼ਿਮੀਂਦਾਰ ਸਾਡੇ ਨਾਲ ਰੁੱਸਦਾ ਹੈ। ਜੇ ਕੰਮ ਨਾ ਕਰਕੇ ਦੇਵਾਂਗੇ, ਠੀਕ ਆ ਨਾ। ਹੁਣ ਅਸੀਂ ਮਜ਼ਦੂਰ ਲਿਆਂਦੇ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਜ਼ਿਮੀਂਦਾਰ ਕਹਿੰਦਾ ਮੈਂ ਟਰਾਲੀ ਅਨਲੋਡ ਕਰ ਗਿਆ ਬਗੈਰ ਲੇਬਰ ਤੋਂ, ਜੇ ਗਿੱਲੀ ਆ ਗਈ ਉਹਨੂੰ ਹਿਲਾਉਣੀ ਪੈਂਦੀ ਆ। 5 ਦਿਨ ਹੋ ਗਏ, 8 ਦਿਨ ਹੋ ਗਏ, ਸਾਨੂੰ ਮੀਂਹ ਪੈ ਗਿਆ ਸਾਡੇ। 11ਵਾਂ ਦਿਨ ਹਾਂ ਦੱਸੋ, ਅਸੀਂ ਬਹੁਤ ਫਸੇ ਹੋਏ ਆ ਚੀਜ਼ਾਂ 'ਚ। ਆ ਦਿਖਾ ਦਿੰਨੇ ਤਰਪਾਲ ਚੱਕ ਕੇ ਬਈ ਜੀ। ਬਿਲਕੁਲ। ਕਿਹੜੀ ਆ ਢੇਰੀ 11 ਦਿਨਾਂ ਦੀ ਪਈ ਆ? ਹਾਂ ਕਿੱਧਰ ਗਏ ਕਿਸਾਨ, ਕਿੱਧਰ ਗਏ ਇੱਥੋਂ? ਉਹ ਬਈ ਪ੍ਰਾਈਵੇਟ ਜੌਬ ਕਰਦਾ ਜੀ ਕੋਈ, ਉਹ ਵਿਚਾਰਾ ਉੱਥੇ ਜਾਂਦਾ, ਜੌਬ ਤੇ ਜਾਂਦਾ ਬਾਈ ਜੀ ਉਹ। ਅੱਛਾ ਰਾਤ ਨੂੰ ਆ ਕੇ ਮੰਡੀ 'ਚ ਪੈਂਦਾ? ਰਾਤ ਨੂੰ ਆ ਕੇ ਇੱਥੇ ਪੈਂਦਾ। 11 ਦਿਨ ਹੋ ਗਏ ਅੱਜ ਪੂਰੇ ਜੀ। ਉਹ ਬਾਈ ਨੂੰ ਸਾਨੂੰ ਮਿਹਨਤ ਸਾਨੂੰ ਪੈਂਦੀ, ਅਸੀਂ ਹਿਲਾਉਣੇ ਆ, ਪਲਾਉਣੇ, ਪਲਟਾਉਣੇ ਆ। ਆ ਤੁਹਾਨੂੰ ਦਿਖਾ ਦੇਣਾ, ਚੱਲ ਕੇ ਆਜੋ ਜੀ। ਆਜੋ ਮਾੜਾ ਲੜ ਚੱਕ ਕੇ ਦਿਖਾਣੇ, ਹੈ ਨਹੀਂ ਬੰਦਾ ਉਹ। ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਇੱਕ ਮੰਡੀ ਦੀਆਂ ਨੇ। ਇਸ ਹਾਂਜੀ ਸੇਠ ਜੀ, ਰਾਮ ਰਾਮ, ਠੀਕ ਹੋ? ਆ ਜਾਓ ਉਰੇ ਆਓ ਮਾੜਾ ਜਿਹਾ, ਤੁਹਾਡਾ ਵੀ ਪੁੱਛੀਏ ਹਾਲ ਚਾਲ। ਇਹ ਅੱਜ ਪੂਰਾ 11ਵਾਂ ਦਿਨ ਹੋ ਗਿਆ ਜੀ। ਇਹਨੂੰ ਦੇਖ ਲਓ, ਇਹਦੇ ਕੀ ਬੜਿਆ ਡੱਬਾ ਜਿਹਾ ਲਿਆ ਕੇ ਕਹਿੰਦੇ ਆ 12 ਆ ਗਿਆ, 13 ਆ ਗਿਆ, 14 ਆ ਗਿਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿੰਨੇ ਦੇ ਪਾਸ ਹੁੰਦਾ, ਕਿੰਨੇ ਤੇ ਹੁੰਦਾ ਜੀ। ਇਹ ਜੀ 13 ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਸੇਠ ਸਾਹਿਬ? 13 ਦਿਨ ਹੋ ਗਏ। ਹਾਂਜੀ। ਇਹਦਾ ਕਿਉਂ ਨਹੀਂ ਲੱਗ ਰਹੀ ਬੋਲੀ, ਕਿਉਂ ਨਹੀਂ ਮੁਕਤਰਾ ਆ ਰਿਹਾ ਇਹਦਾ? ਪਹਿਲਾਂ ਕਿਤੇ 14 ਹੋ ਜਾਂਦੇ ਜੀ, ਕਿਤੇ 15 ਹੋ ਜਾਂਦੇ ਜੀ। ਹਲਾਈਏ ਵੱਧ ਜਾਂਦੀ ਹੈ, ਘਟਦੀ ਨਹੀਂ। ਅੱਛਾ। ਜੇ ਇਹਨੂੰ ਹਿਲਾਉਣੇ ਆੜਤੀਆ ਸੁਖੀ ਹੈਗਾ? ਆੜਤੀਆ ਇਸ ਸਰਕਾਰ ਦੇ ਤਹਿਤ ਜਾਂ ਜਿਹੜੀਆਂ ਸਰਕਾਰਾਂ ਆਈਆਂ ਨੇ, ਆੜਤੀਏ ਨੂੰ ਕਿਤੇ ਕੋਈ ਸੁੱਖ ਸਹੂਲਤ ਮਿਲੀ? ਇਹਦਾ ਕਹਿ ਨਹੀਂ ਸਕਦੇ। ਮੈਂ ਪਹਿਲੇ ਵਾਰੀ ਹਜੇ ਕੰਮਾਂ 'ਚ ਬੜੇ ਸੀ। ਅੱਛਾ ਪਹਿਲੀ ਵਾਰ ਬੋਲਣ ਲੱਗੇ? ਮੈਂ ਤਾਂ ਆਇਆ ਜੀ ਪਹਿਲੇ ਵਾਰੀ ਨਾਲੇ। ਅੱਛਾ। ਪਹਿਲਾਂ ਦੂਜੇ ਸੀ, ਮੇਰੇ ਭਾਈ ਦਾ ਚੂਲਾ ਟੁੱਟ ਗਿਆ ਨਾ, ਉਹ ਆ ਨਹੀਂ ਸਕਦਾ। ਕਿੰਨਾ ਕੁ ਇੱਥੋਂ ਦਾ ਜਿਹੜਾ ਕਿ ਹਾਲਾਤ ਨੇ ਕਿਵੇਂ ਦੇ ਨੇ, ਕੀ ਮਾਹੌਲ ਆ, ਕਿਵੇਂ ਕੁਛ ਆ ਜਿਹੜੇ ਮੰਡੀ ਦੇ ਹਾਲਾਤ ਨੇ? ਮੰਡੀ ਤਾਂ ਹੁਣ ਚਲੇ ਜਾਵਾਂਗੇ। ਕਹਿੰਦੇ ਗਿੱਲੀ ਆ, ਕਹਿੰਦੇ ਸੈਲਾ ਬੌਕਚਰੀ ਨਹੀਂ ਆਉਂਦਾ, ਵਿੱਚ ਸਲਾਬੀਆਂ ਵੱਢ ਲਏ, ਉਹ ਸਾਰਿਆਂ ਦੇ ਕੰਮ ਠੱਪ ਕਰੀ ਬੈਠੇ। ਲੇਬਰ ਦਾ ਕੋਈ ਸਹਿਯੋਗ ਕੁਛ ਮਿਲ ਰਿਹਾ ਲੇਬਰ ਦੇ ਬੰਨਿਓ ਕੁਛ? ਨਾ ਇਹ ਲੈ ਤਾਂ ਬੇਕਾਰ ਆ ਲੇਬਰ। ਭਈਏ ਹੁਣ ਤਾਂ ਭਈਏ ਦਾ ਕੰਮ ਖਿੱਚੀ ਜਾਂਦੇ ਜੀ। ਤੇ ਵੋਟਾਂ ਕੀ ਕਹਿੰਦੀਆਂ ਨੇ ਫਿਰ ਇਸ ਵਾਰ? ਵੋਟਾਂ ਤਾਂ ਇਹਨੂੰ ਤਾਂ ਨਹੀਂ ਪੈਂਦੀਆਂ ਜੀ, ਮੋਦੀ ਨੂੰ ਤਾਂ। ਹੋਰ ਕਿਹਨੂੰ ਪੈਣਗੀਆਂ? ਮੋਦੀ ਨੂੰ ਤਾਂ ਨੱਕ ਸਾਹ ਲੈਂਦਾ ਪਿਆ ਜਾਵਾਂ ਸਭ ਦਾ ਜੀ। ਬਾਕੀ ਦੇਖੋ ਹੁਣ ਕਿਵੇਂ ਘਪਲਾ ਛਪਲਾ ਹੋਊਗਾ। ਠੀਕ ਹੋ? ਕੀ ਹਾਲ ਭਾਈ? ਹੋਰ ਬਾਬੇ ਕਿਵੇਂ ਹੋ? ਕਿਵੇਂ ਆ ਮਾਹੌਲ ਕੀ ਆ? ਇੱਧਰ ਨੂੰ ਮੂੰਹ ਕਰ ਲਓ, ਆ ਕੈਮਰਾ 'ਚ ਤੁਹਾਨੂੰ ਫੋਟੋ ਲਿਆਉਣਾ ਤੁਹਾਡੀ। ਅੱਛਾ। ਕੀ ਆ ਮਾਹੌਲ ਵੋਟਾਂ ਦਾ? ਕੋਈ ਪਤਾ ਨਹੀਂ ਲੱਗਦਾ, ਮਾਹੌਲ ਇਹਦੀ ਕਪੜਾ ਹੈ। ਕੋਈ ਪਤਾ ਨਹੀਂ ਵੀ ਕਿਹੜਾ ਜਿੱਤੂ ਤੇ ਕਿਹੜਾ ਹਾਰੂ। ਸਰਕਾਰ ਨੇ ਕੋਈ ਚੰਗਾ ਕੰਮ ਕਰਿਆ? ਨਾ ਜੀ ਨਾ, ਕੋਈ ਨਹੀਂ ਚੰਗਾ ਕਰਿਆ। ਕਿਹੜੀ ਸਰਕਾਰ ਦੀ ਆਸ ਆ ਵੀ ਆਹ ਸਰਕਾਰ ਚੰਗਾ ਕੰਮ ਕਰ ਸਕਦੀ? ਸਾਨੂੰ ਤਾਂ ਅਕਾਲੀ ਹੁਣ ਤਾਂ ਚੰਗਾ। ਅਕਾਲੀ? ਹਾਂ, ਭਾਵੇਂ
ਖਾਈ ਗਏ ਭਾਵੇਂ ਪੀ ਗਏ, ਆਪਣਾ ਬਹੁਤ ਕੰਮ ਕਰਿਆ ਉਹਨਾਂ ਨੇ। ਵਿਰੋਧੀ ਕਹਿੰਦੇ ਕਿ ਅਕਾਲੀਆਂ ਨੇ ਤਾਂ ਕੁਝ ਵੀ ਨਹੀਂ ਕਰਿਆ, ਕਹਿੰਦੇ ਅਕਾਲੀਆਂ ਨੇ ਤਾਂ ਸਾਰਾ ਕੁਝ, ਵਿਰੋਧੀ ਤਾਂ ਸਾਰਾ ਕੁਝ ਹੀ ਕਹਿਣਗੇ, ਮੈਂ ਹੀ ਨਹੀਂ ਕਹਿੰਦਾ। 9 ਮੋਟਰ ਹੈ ਵੀਰੇ, ਮੈਂ ਕੋ ਮਾੜਾ ਕਹੂੰਗਾ। 500 ਤੋਂ ਸ਼ੁਰੂ ਹੋਈ ਸੀ, ਬਾਦਲ ਸਾਹਿਬ ਨੇ ਪਹਿਲੀ ਮੋਟਰ 500 ਨੂੰ ਲਵਾਈ ਸੀ। ਇਹ ਮੰਗਦੇ 8-8 ਲੱਖ। ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਇਹਨੇ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ, ਹੋਰ ਕੁਝ ਮੋਦੀ ਖਾ ਲਿਆ, ਤਹਾਂ ਤੋਂ ਕੁਝ ਖਾ ਲਿਆ ਨੇ ਬਾਦਲ ਨੇ, ਪਰ ਆਪਣਾ ਪੰਜਾਬ ਦਾ ਮਾੜਾ ਨਹੀਂ ਕਰਿਆ। ਅੱਛਾ। ਹਾਂ, ਪਰ ਹੁਣ ਵਾਲੇ ਪਤਾ ਨਹੀਂ ਕੀ ਕਰਨਗੇ, ਜਿਹੜੇ ਹੁਣ ਆਏ ਆ। ਬਾਦਲ ਨੇ ਨਹੀਂ ਮਾੜਾ ਕਰਿਆ। ਬਾਦਲ ਨੇ ਨਹੀਂ ਮਾੜਾ। ਜ਼ਿਮੀਂਦਾਰਾਂ ਵਾਸਤੇ ਵੀ ਵਧੀਆ ਸੀ, ਗਰੀਬਾਂ ਵਾਸਤੇ ਵਧੀਆ ਸੀ, ਮਜ਼ਦੂਰਾਂ ਵਾਸਤੇ ਵੀ ਵਧੀਆ ਸੀ। ਹਾਂ, ਬਸ ਕੋਈ ਨਹੀਂ, ਫੇਰ ਪੀਵਾਂਗੇ ਚਾਹ। ਹਾਂ। ਕਿਵੇਂ ਆ ਫਸਲਵਾੜੀ ਦਾ ਕੀ ਹਾਲ ਆ? ਬੁਰਾ ਹਾਲ ਹੀ ਹੈ ਜੀ। ਤੋੜ ਲੱਗ ਰਹੇ ਨੇ ਟਾਈਮ ਨਾਲ? ਲੱਗੀ ਜਾਂਦੇ ਆ ਹੌਲੀ ਹੌਲੀ, 8-8 ਦਿਨ ਹੋ ਗਏ ਬੈਠੇ ਨੂੰ ਤਾਂ। ਸਰਕਾਰ ਕਹਿੰਦੀ ਰਹੀ ਆ ਅਸੀਂ ਜ਼ਿਮੀਂਦਾਰ ਨੂੰ ਮਗਰੋਂ ਆਉਣ ਦੇਵਾਂਗੇ, ਪਹਿਲਾਂ ਖਾਤਿਆਂ 'ਚ ਪੈਸੇ ਆ ਜਾਇਆ ਕਰਨਗੇ। ਕੁਝ ਹੋਇਆ ਇਦਾਂ ਦਾ? ਨਾ ਜੀ, ਹਜੇ ਪੈਸਿਆਂ ਦਾ ਕੋਈ ਵਾਅਦਾ ਹੀ ਨਹੀਂ। ਹਜੇ ਤਾਂ ਕਣਕ ਤਾਂ ਤੋਲ ਨਹੀਂ ਰਹੇ। ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਹੋ? ਬੁਰਾ ਹਾਲ ਆ ਜਮਾ ਜੀ, ਬੁਰਾ ਹਾਲ ਆ ਜਮਾ। ਕਿਹੜੀ ਸਰਕਾਰ ਹੁਣ ਤੱਕ ਦੀ ਸਭ ਤੋਂ ਵਧੀਆ ਰਹੀ ਆ, ਸਭ ਤੋਂ ਬੈਸਟ ਕਿਹੜੀ ਸਰਕਾਰ ਰਹੀ ਆ? ਕੋਈ ਵੀ ਨਹੀਂ ਵਧੀਆ। ਕੋਈ ਵੀ ਨਹੀਂ ਵਧੀਆ। ਤੁਹਾਨੂੰ ਕਿਹੜਾ ਵਧੀਆ ਲੱਗਦਾ ਜੀ? ਕਿਹੜਾ ਬੰਦਾ ਹੁਣ ਤੱਕ ਦਾ ਵਧੀਆ ਰਿਹਾਗਾ, ਜਿਹੜੇ ਬੰਦੇ ਨੇ ਜ਼ਿਮੀਂਦਾਰਾਂ ਦੇ ਲਈ ਕੰਮ ਕਰੇ ਹੋਣ? ਸਾਰੀਆਂ ਇੱਕੋ ਜਿਹੀਆਂ ਜੀ, ਹਾਂਜੀ, ਸਾਰੀਆਂ ਇੱਕੋ ਜਿਹੀਆਂ ਆ। ਹੁਣ ਸੜਕਾਂ ਜਦੋਂ 6 ਮਹੀਨੇ ਤੋਂ ਆਉਂਦੇ ਉਦੋਂ ਪੱਟ ਲੈਂਦੇ ਆ। ਦੇਖ ਲਓ ਇੱਥੇ ਲੰਘਣ ਨੂੰ ਜੀ ਟਰਾਲੀਆਂ ਦਾ ਮਸਾ ਲਿਆਉਂਦੇ ਅਸੀਂ ਇੱਥੇ। ਆ ਇੱਥੇ ਲਿਆ ਕੇ ਦਿਖਾਉਣਾ ਹੋਵੇ ਕਿਹਦੇ ਅੰਡਰ ਚ ਆਹ ਸੜਕ ਜੀ। ਉਹ ਕਹਿੰਦੇ ਵਿਕਾਸ ਹੋ ਰਿਹਾ। ਆ ਵਿਕਾਸ ਹੋਇਆ ਟੋ ਐਵੇਂ ਦੀ ਹੁੰਦੇ ਆ ਜੀ। ਤਾਂ ਝੋਨਾ ਢੋਇਆ, ਪਾਣੀ ਬੀਜਦੀ, ਹੁਣ ਕਣਕ ਇਹੀ ਹਾਲ ਹੈ। ਅੱਛਾ। ਆ ਮਸਾਂ ਬੜੇ ਮੰਡੀ ਚ ਆ ਸੜਕ ਤੋਂ। ਕਿਹੜੇ ਪਿੰਡ ਤੋਂ ਆਏ ਹੋ? ਅਸੀਂ ਲਹਿਰੇ ਸਮਝਦੇ ਤੋਂ। ਅੱਛਾ। ਤੁਹਾਡਾ ਇਲਾਕਾ ਤਾਂ ਅਕਾਲੀਆਂ ਦਾ ਗੜ੍ਹ ਰਿਹਾ ਹੈਗਾ ਪੂਰਾ, ਅਕਾਲੀ ਦਲ ਦਾ ਇਹ ਏਰੀਆ ਜਿਹੜਾ ਬਠਿੰਡਾ ਏਰੀਆ ਪੂਰਾ ਗੜ੍ਹ ਰਿਹਾ ਹੈਗਾ। ਕੀ ਲੱਗਦਾ ਹੁਣ ਇਸ ਵਾਰ ਦਾ ਮਾਹੌਲ ਕੀ ਕਹਿ ਰਿਹਾ ਹੈਗਾ? ਇਹ ਹੁਣ ਤਾਂ ਜਮੀ ਖਰਾਬ ਹੈ। ਕਿਵੇਂ? ਕੰਮ ਠੱਪਾ, ਸਾਰੇ ਕੋਈ ਸੜਕ ਨਹੀਂ ਲੋਟ ਕਰੀ ਆ 5-4 ਸਾਲਾਂ ਚ। ਤਾਂ ਆਮ ਵਾਲਿਆਂ ਨੇ ਤਾਂ ਜਮੀ ਨਹੀਂ ਕੋਈ, ਜਿਹੜੇ ਜਿੱਤ ਕੇ ਵੋਟਾਂ ਪਾ ਕੇ ਘਰੇ ਬੈਠੇ। ਸਾਡੇ ਇੱਕੋ ਚੱਕਾ ਜਸਵੀਰ ਬਣਾਇਆ, ਉਹ ਮੁੜ ਕੇ ਆਇਆ ਹੀ ਨਹੀਂ। ਆਇਆ ਨਹੀਂ? ਨਾ। ਕਿਉਂ? ਮੈਂ ਆਇਆ ਨਹੀਂ, ਕੁਛ ਵੀ ਕੁਛ ਆਖਣਗੇ, ਕਰਿਆ ਨਹੀਂ ਕੁਛ। ਤੁਸੀਂ ਇੱਥੇ ਭਰਪਾਈ ਕਰ ਰਹੇ ਹੋ, ਮਜ਼ਦੂਰ ਹੋ? ਮਜ਼ਦੂਰ ਹੈ, ਝਾਰ ਖਰੀਦ ਰਹੇ ਆ ਜੀ। ਅੱਛਾ, ਝਾਰ ਮੰਡੀਆਂ 'ਚ। ਹਾਂਜੀ, ਮੰਡੀਆਂ ਦੇ ਕਿੰਨੀਆਂ ਕੁ ਮੰਡੀਆਂ 'ਚ ਆਇਆ ਜੀ? ਮੰਡੀਆਂ ਜੀ ਰਾਮਪੁਰਾ, ਮਹਾਰਾਜ, ਗੁਰੂਸਰ, ਆਹ ਮੰਡੀਆਂ 'ਚੋਂ ਖਰੀਦਦੇ ਆ ਜੀ। ਜ਼ਿਮੀਂਦਾਰਾਂ ਦਾ ਕੀ ਹਾਲ ਆ, ਕਿਸਾਨਾਂ ਦਾ ਕੀ ਹਾਲ ਆ? ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਜੀ। ਕਿਸਾਨਾਂ ਦਾ ਬੁਰਾ ਹਾਲ ਪਹਿਲੀ ਤਾਂ ਇਹ ਗੱਲ ਆਉਣਾ, 4-4 ਕਿੱਲਿਆਂ ਦੀ ਕਣਕ ਆਉਂਦੀ ਆ ਟਰਾਲੀ 'ਚ। ਪਹਿਲਾਂ ਤਾਂ ਰਾਮਪੁਰੇ ਦੇ ਕੋਈ ਵੀ ਲੰਘਾ ਨਹੀਂ ਵੀ ਵਧੀਆ ਸਾਧਨ ਲੰਘ ਜਾਊਗਾ। ਤੇ ਬਾਕੀ ਗੱਲ ਕੋਈ ਮੋਟਰਸਾਈਕਲ ਵਾਲਾ, ਸਕੂਟਰੀ ਵਾਲਾ, ਕੋਈ ਵੀ ਆ, ਕਿਸੇ ਨੂੰ ਸੋਧ ਤਾਂ ਨਹੀਂ ਲੰਘਣ ਦੀ ਵੀ ਆਪਾਂ ਸੌਖੇ ਲੰਘ ਜਾਾਂਗੇ। ਵੀ ਰਾਮਪੁਰੇ ਦਾ ਤਾਂ ਮੰਨ ਕੇ ਚੱਲੋ ਜੀ ਬੁਰਾ ਹਾਲ ਹੀ ਆ। ਤੇ ਕਿਸਾਨਾਂ ਦਾ ਵੀ ਅਸੀਂ ਜਿੱਦਾਂ ਦੇ ਕਿਸਾਨ ਆਏ ਜੀ, ਕਿਸਾਨਾਂ ਦੇ ਨਾਲ ਹੀ ਅਸੀਂ ਵੀ ਝਾਰੀ ਖਰੀਦੀ ਜਾਂਦੇ ਆ। ਉੱਦਾਂ ਦੇ ਬੈਠੇ ਆ ਕਿ 10-10, 15-15 ਦਿਨ ਹੋ ਗਏ ਕਿਸਾਨਾਂ ਨੂੰ ਵੀ। ਜਿੱਦਾਂ ਦੀ ਮੰਡੀ ਸ਼ੁਰੂ ਹੋਈ ਆ, ਮੈਂ ਕਹਿੰਦਾ ਜੀ ਅਜੇ ਕੱਲ ਟਰੱਕ ਭਰਨ ਲੱਗੇ ਆ। ਅੱਛਾ। ਹਾਂਜੀ, ਸਾਡੀ ਤਾਂ ਨਿਗਾਹ 'ਚ ਇੰਨੀ ਕੁ ਗੱਲ ਹੈ ਜੀ। ਕਿਸਾਨ ਰੋ ਰਹੇ ਨੇ, ਪਿੱਟ ਰਹੇ ਨੇ ਪੂਰਾ। ਕਿਸਾਨਾਂ ਦਾ ਬੁਰਾ ਹਾਲ ਹੀ ਹੈ ਜੀ। ਕੋਈ ਸਰਕਾਰ ਦਾ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ, ਜਿਵੇਂ ਆਪਾਂ ਸੋਚਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਨੂੰ ਝਾੜੂ ਨੂੰ ਵੋਟ ਪਾਈ ਸੀਗੀ ਵੀ ਆਪਾਂ ਨੂੰ ਕੋਈ ਸੌਖਾ ਸਾਹ ਮਿਲੂ ਜਾਂ ਸੌਖਾ ਕੋਈ ਰਾਹ ਮਿਲੂਗਾ ਤੇ ਜਾਂ ਕੋਈ ਰਾਹਤ ਰਹੂਗੀ, ਉਸ ਗੱਲਾਂ 'ਚੋਂ ਕੋਈ ਫਾਇਦਾ ਨਹੀਂ ਨਿਕਲਿਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਮੰਡੀਆਂ ਦੇ ਵਿੱਚ ਝਾਰ ਖਰੀਦਦਿਆਂ ਨੂੰ? ਕਿੰਨੇ ਟਾਈਮ ਤੋਂ ਤੁਸੀਂ ਆਉਣੇ ਹੋ ਇਹ ਮੰਡੀਆਂ 'ਚ? ਇਹ ਮੰਡੀਆਂ 'ਚ ਘੱਟੋ ਘੱਟ ਜੀ ਮੇਰੀ ਸੁਰਤ ਦੇ ਮੁਤਾਬਕ ਤਾਂ 10 ਕੁ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। 10 ਸਾਲਾਂ ਦੇ ਵਿੱਚ ਕਿਹੜੀ ਸਰਕਾਰ ਨੇ ਹੁਣ ਤੱਕ ਜ਼ਿਮੀਂਦਾਰਾਂ ਦੇ ਲਈ ਸਭ ਤੋਂ ਬੈਸਟ ਕੰਮ ਕਰਿਆ? ਤੁਸੀਂ ਮੰਡੀਆਂ ਦੇ ਵਿੱਚ ਵਿਚਰਦੇ ਹੋਵੋਗੇ ਕਿਸਾਨਾਂ ਦੇ ਨਾਲ, ਕਿਹੜੀ ਸਰਕਾਰ ਨੂੰ ਕਿਸਾਨ ਵਧੀਆ ਮੰਨਦੇ ਨੇ? ਜਿੰਨੀ ਕੁ ਜੀ ਸਾਡੀ ਸੋਚ ਆ, ਮੈਂ ਬਾਜੀਗਰਾਂ ਦਾ ਮੁੰਡਾ ਗਾ ਆਨੰਦਗੜ੍ਹ ਕੋਲਡੇ ਤੋਂ, ਵੀ ਜਿੰਨੀ ਕੁ ਸਾਡੀ ਸੋਚ ਦੇ ਮੁਤਾਬਕ ਤਾਂ ਸਾਨੂੰ ਬਾਦਲ ਦੀ ਸਰਕਾਰ ਸਹੀ ਲੱਗੀ ਹੈ ਜੀ। ਬਾਦਲ ਦੀ ਸਰਕਾਰ? ਹਾਂਜੀ, ਗਰੀਬਾਂ ਵਾਸਤੇ ਵੀ ਸਹੀ ਰਹੀ ਆ। ਜੇ ਮੰਨ ਕੇ ਚਲੋ ਜੀ ਆਪਾਂ ਆਹ ਟਿਊਬਵੈੱਲਾਂ ਦਾ ਜੇ ਇਹਨਾਂ ਨੇ ਬਿੱਲ ਮਾਫ ਕਰਿਆ ਤੇ ਸਹੂਲਤ ਚਲਾਈ ਅਕਾਲੀ ਦਲ ਨੇ, ਤੇ ਜੇ ਗਰੀਬਾਂ ਵਾਸਤੇ ਕੋਈ ਸਹੂਲਤ ਕੱਢੀ ਆ ਤਾਂ ਅਕਾਲੀ ਦਲ ਨੇ, ਜੇ ਸਗਨ ਸਕੀਮ ਚਲਾਈ ਆ ਤਾਂ ਅਕਾਲੀ ਦਲ ਨੇ। ਕਿਉਂ ਬਣੀ ਬਣਾਈ ਸਹੂਲਤ ਉਹ ਦੇ ਜਾਂਦੇ ਆ, ਗਾਹਾਂ ਵਧਾਈ ਨਹੀਂ ਕੋਈ। ਹੁਣ ਵਾਲੀ ਸਰਕਾਰ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਆ 600 ਯੂਨਿਟ। ਨਹੀਂ ਜੀ, ਬਿੱਲ ਮਾਫ ਤਾਂ ਕਰਿਆ ਜੀ, ਮੈਨੂੰ ਹੁਣ 27000 ਰੁਪਏ ਆਏ ਜੀ ਬਿੱਲ। 27000? ਹਾਂਜੀ।
2 ਛੱਤ ਵਾਲੇ ਪੱਖੇ ਚੱਲਦੇ ਆ ਜੀ, 2 ਬਲਬ ਚੱਲਦੇ ਆ। ਅੱਛਾ। ਤੇ ਹੁਣ ਮੈਨੂੰ ਘਰੇ ਆ ਕੇ ਕਹਿ ਕੇ ਗਿਆ ਵੀ ਤੂੰ ਸੇਕੜਾ ਜਾਂ ਅੱਧਾ ਬਿੱਲ ਭਰਦੇ ਨਹੀਂ, ਮੀਟਰ ਪੱਟ ਕੇ ਲੈ ਕੇ ਜਾਵਾਂਗੇ ਤੇ ਨਹੀਂ ਫਿਰ ਭਰਾਂਗੇ ਜੀ, ਫਿਰ ਹੋਰ ਕੀ ਆ। ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਬਾਈਕਾਟ ਹੋ ਗਿਆ ਤੇ ਕਈ ਪਿੰਡਾਂ ਦੇ ਵਿੱਚ ਲੀਡਰਾਂ ਦਾ ਹਜੇ ਆਉਣਾ ਬਾਕੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿੱਥੋਂ ਆਏ ਹੋ ਬਜ਼ੁਰਗੋ, ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਹੋਰ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ। ਇਹਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ। ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਪੱਠੇ ਹੀ ਬਾਤ ਆਏ ਨੇ ਭਗਵੰਤ ਮਾਨ ਨੇ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ। 2 ਰੁਪਏ ਵਾਲੀ ਕਣਕ ਸੀ ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ। ਰੋਜ਼ ਤਾਰਾਂ ਰਹਿ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਬਈ ਕਿਵੇਂ ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ। ਨੌਜਵਾਨ ਨੂੰ ਨੌਕਰੀ ਮਿਲ ਗਈ? ਨਾ ਜੀ ਕੁਛ ਨਹੀਂ ਮਿਲਦਾ ਜੀ, ਕੁਛ ਨਹੀਂ ਮਿਲਦਾ ਜੀ। ਗਰੀਬ ਬੰਦੇ ਆ ਵੱਡੇ ਵੀਰਾ, ਸਹੀ ਗੱਲ ਹੈ। ਇਹਨੇ ਕੋਈ ਪੈਨਸ਼ਨ ਨਹੀਂ ਲੱਗੀ, ਗੋਡਾ ਵੀ ਦੇਖ ਲਓ, ਕੁਝ ਨਹੀਂ ਲੱਗਿਆ। ਮੈਂ ਦੇਖ ਲਓ ਕੀ ਹਾਲ ਹੈ। ਗਰੀਬ ਬੰਦਾ ਵੱਡੇ ਵੀਰ, ਮੈਂ ਤਾਂ ਸਹੀ ਗੱਲ ਦੱਸਾਂ, ਬਾਹਰ ਮਜਬੂਰੀ ਆ, ਬਸ ਲੱਗੇ ਪਏ ਆ ਇੱਕ ਤਰ੍ਹਾਂ ਦੇ। ਹੁਣ ਅਸੀਂ ਮਜ਼ਦੂਰ ਲਿਆਂਦੇ ਆ 1000 ਰੁਪਏ ਦਿਹਾੜੀ ਤੇ ਬਾਹਰੋਂ, ਤੇ ਸਾਨੂੰ ਕੁਛ ਬਚਣਾ ਨਹੀਂ। ਠੇਕੇਦਾਰ ਕੀ ਕਰੂਗਾ ਜੀ? ਭਗਵੰਤ ਮਾਨ ਕਹਿੰਦਾ ਮੈਂ ਮੋਟਰਾਂ ਦੇ ਬਿੱਲ ਮਾਫ ਕਰਤੇ, ਬਿਜਲੀ ਮਾਫ ਕਰਤੀ, ਫ੍ਰੀ ਕਰਤਾ ਸਾਰਾ। ਬਾਦਲ ਨੇ ਕਰਿਆ ਸੀ, ਨਹੀਂ ਕੀ ਕਰਿਆ? ਬਾਦਲ ਨੇ ਕਰਿਆ। ਕਿਹੜੇ ਪਿੰਡ ਤੋਂ ਤੁਸੀਂ? ਗਿੱਲਾਂ ਤੋਂ। ਗਿੱਲਾਂ। ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇੰਡੋਸ ਟੀਵੀ ਦੇ ਨਾਲ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਅੱਜ ਅਸੀਂ ਫੇਰ ਇੱਕ ਵਾਰ ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਦੀ ਜਿਹੜੀ ਕਿ ਗੱਲਬਾਤ ਆ ਉਹ ਤੁਹਾਡੇ ਰੂਬਰੂ ਰੱਖਾਂਗੇ। ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਅਸੀਂ ਸੰਗਰੂਰ ਹਲਕੇ ਦੇ ਕਈ ਪਿੰਡਾਂ ਦਾ ਜੋ ਹਾਲ ਸੀ ਉਹ ਸੁਣਾਇਆ ਸੀਗਾ। ਲੋਕ ਸਭਾ ਦਾ ਸੰਗਰੂਰ ਹਲਕਾ ਦੇ ਵਿੱਚ ਇੱਕ ਮੰਤਰੀ ਜਿਹੜਾ ਕਿ ਇਲੈਕਸ਼ਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਇਲੈਕਸ਼ਨ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਨੇ। ਤੇ ਉੱਥੇ ਜੇਕਰ ਅਸੀਂ ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ ਤੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ। ਤੇ ਉਸ ਤੋਂ ਬਾਅਦ ਜੇਕਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦਾ ਹਲਕਾ ਪੈ ਜਾਂਦਾ। ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਮੰਡੀਆਂ ਦੇ ਵਿੱਚ, ਤਾਂ ਅਸੀਂ ਕਿਸਾਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਿਨ ਪ੍ਰਤੀ ਦਿਨ ਨਿਘਾਰ ਵੱਲ ਜਾ ਰਿਹਾ। ਪੰਜਾਬ ਦੇ ਕਈ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਫੋਰਨ ਕੰਟਰੀਆਂ ਵੱਲ ਭੱਜਦੇ ਨਜ਼ਰ ਆ ਰਹੇ ਨੇ ਤੇ ਕਿਸਾਨ ਨੇ ਜਿਹੜੇ ਉਹ ਉਸ ਤੋਂ ਵੀ ਦੁਖੀ ਨੇ, ਕਿਉਂਕਿ ਕਿਸਾਨਾਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ ਟਾਈਮ ਸਿਰ ਤੇ ਨਾ ਕਿਸਾਨਾਂ ਦੀ ਜਿਹੜੀ ਫਸਲ ਆ ਉਸ ਦਾ ਭਾਅ ਮਿਲਦਾ। ਤਾਂ ਅਸੀਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗੇ ਇਸ ਰਿਪੋਰਟ ਦੇ ਜ਼ਰੀਏ, ਇਸ ਖਬਰ ਦੇ ਜ਼ਰੀਏ ਤੁਹਾਡੇ ਤੱਕ ਕਿਸਾਨਾਂ ਦੀ ਜਿਹੜੀ ਕਿ ਇੱਕ ਦੁੱਖ ਦਰਦ ਦੀ ਕਹਾਣੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਕੀ ਕਿੱਥੋਂ ਆਏ ਹੋ ਬਜ਼ੁਰਗੋ, ਕਿੰਨੇ ਦਿਨ ਹੋ ਗਏ ਇੱਥੇ ਮੰਡੀ 'ਚ ਬੈਠੇ? ਹੋਰ ਤੋਂ ਆਏ ਜੀ, ਸਾਨੂੰ ਹੋ ਗਿਆ ਅੱਜ 5-6 ਦਿਨ ਹੋ ਗਏ ਜੀ। ਕੀ ਕਹਿੰਦੇ ਨੇ? ਇਹ ਜੀ ਇਹਨਾਂ ਕੋਲ ਲੇਬਰ ਹੈ ਨਹੀਂ ਤੇ ਇਸ ਕਰਕੇ ਤੁਲ ਨਹੀਂ ਰਹੀ, ਇਹ ਲੇਬਰ ਘੱਟ ਆ। ਹਾਂ। ਤੇ 4-5 ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਆ। ਜਦੋਂ ਆਪਾਂ ਬੈਠੇ ਸੀ ਤੁਸੀਂ ਕਹਿ ਰਹੇ ਸੀ ਕਿ ਨਾ ਤਾਂ ਰੁਜ਼ਗਾਰ ਮਿਲਦਾ ਜਵਾਕਾਂ ਨੂੰ ਤੇ ਨਾ ਹੀ ਸਾਡਾ ਭਾਅ ਮਿਲਦਾ ਕਣਕ ਦਾ, ਹੋਰ ਵੀ ਫਸਲਾਂ ਦਾ। ਕਈ ਥਾਵਾਂ 'ਤੇ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੀ ਇੱਕ ਜ਼ਿਮੀਂਦਾਰ ਦੀ ਕਮਾਈ ਹੁੰਦੀ ਆ 6 ਮਹੀਨਿਆਂ ਦੀ, ਉਹ ਪਈ ਰਹਿੰਦੀ ਆ। ਦਿਲ ਕੀ ਕਹਿੰਦਾ ਫਿਰ ਉਦੋਂ? ਇਹ ਤਾਂ ਮੀਂਹ ਆਵੇ, ਹਨੇਰੀ ਆਵੇ ਤੇ ਜ਼ਿਮੀਂਦਾਰ ਦੀ ਫਸਲ ਕੋਈ ਸੇਫ ਨਹੀਂ ਜੀ। ਕਿਉਂ ਜੇ ਮੀਂਹ ਆ ਗਏ ਤਾਂ ਵਿਚਾਰੇ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ, ਉਹਦੇ ਨਾਲ ਜੇ ਤਾਂ ਭਿੱਜ ਜੇ ਤੇ ਜੇ ਸੁੱਕੀ ਰਹੇ ਤਾਂ ਸੁੱਕੀ ਰਹੇ ਜੇ।
ਪੰਜਾਬ ਦੇ ਹਾਲਾਤਾਂ ਨੂੰ ਪਹਿਲਾਂ ਵਾਂਗ ਦੇਖ ਰਹੇ ਹੋ ਜਿਵੇਂ ਪਹਿਲਾਂ ਦੇ ਹਾਲਾਤ ਸੀ ਪੰਜਾਬ ਦੇ? ਉਹਦੇ ਨਾਲ ਵੀ ਨਿਕਲਦੇ ਤੁਰੇ ਜਾ ਰਹੇ ਹੈ ਜੀ ਦਿਨੋਂ ਦਿਨ, ਕਿ ਮੋਦੀ ਸਰਕਾਰ ਤਾਂ ਇਹਨੂੰ ਪੰਜਾਬ ਨੂੰ ਖਤਮ ਕਰਕੇ ਹੀ ਰਾਜੀ ਹੈ। ਕਿਉਂਕਿ ਇਹਨਾਂ ਨੇ ਤਾਂ ਹੁਣ ਮੰਡੀਕਰਨ ਚੱਕਣਾ, ਕਦੇ ਮਰਜ਼ੀ ਖਤਮ ਕਰ ਦੇਣਾ, ਤੇ ਕਿਸਾਨਾਂ ਨੂੰ ਇਦੋਂ ਫੇਰ ਵੀ ਦੁਬਤਾ ਵੱਧ ਹੋ ਜੂ, ਕਿਉਂ ਪ੍ਰਾਈਵੇਟਾਂ ਦੀ ਮਰਜ਼ੀ ਨਾਲ ਫਸਲ ਲਿਆ ਕਰਨ। ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਮੰਡੀਆਂ ਖਤਮ ਹੋ ਜਾਣੀਆਂ ਨੇ ਜਿਵੇਂ ਤੁਸੀਂ ਕਹਿ ਰਹੇ ਹੋ। ਫਿਰ ਦੁੱਖ ਸੁੱਖ ਕਿੱਥੇ ਬੈਠ ਕੇ ਸਾਂਝਾ ਕਰਿਆ ਕਰੋਗੇ? ਦੁੱਖ ਸੁੱਖ ਕਿੱਥੇ ਕਰਨਾ ਜੀ, ਬਸ ਆਪਦੇ ਘਰੇ ਬੈਠੇ ਆ ਕਿ ਘਰੋਂ ਖੇਤ ਵਗ ਜਾਂਦੇ ਆ, ਉੱਥੇ ਜੇ ਕੋਈ ਆ ਜਾਂਦਾ ਗੱਲਾਂ ਬਾਤਾਂ ਹੋਈ ਜਾਂਦੀਆਂ, ਨਹੀਂ ਬਾਹਰ ਬਸ। ਕੋਈ ਮੋਬਾਈਲਾਂ ਦਾ ਅਸਰ ਹੋਇਆ? ਮੋਬਾਈਲਾਂ ਨਾਲ ਤਾਂ ਜਵਾਕ ਨਿਕਲਦੇ ਜਾ ਰਹੇ ਆ ਜੀ ਦਿਨੋਂ ਦਿਨ, ਮੋਬਾਈਲਾਂ ਦੇ ਮਗਰ ਪੈ ਗਏ ਤੇ ਮੋਬਾਈਲ ਤੇ ਹੀ ਦੇਖੀ ਜਾਂਦੇ ਸਭ ਕੁਛ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਭਗਵੰਤ ਮਾਨ ਕਹਿੰਦੇ ਰਹੇ ਨੇ ਕਿ ਅਸੀਂ ਬਦਲਾਅ ਦੀ ਨੀਤੀ ਕਰਾਂਗੇ, ਬਦਲਾਅ ਲਿਆਵਾਂਗੇ। ਪਹਿਲਾਂ ਕਿਸਾਨ ਮੰਡੀਆਂ 'ਚ ਰੁਲਦੇ ਰਹਿੰਦੇ ਸੀ, ਲੋਹੜੀਆਂ ਦੀਵਾਲੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਲੰਘ ਜਾਂਦੀਆਂ ਸੀ, ਪਰ ਸਾਡੀ ਸਰਕਾਰ ਆਉਣ ਤੇ ਨਹੀਂ ਹੋਊਗਾ। ਬਦਲਾਅ ਦਾ ਕੋਈ ਹੋਇਆ ਨਹੀਂ ਜੀ, ਸਿਸਟਮ ਉਹੀ ਆ, ਸਭ ਕੁਝ ਉਹੀ ਚੱਲ ਰਿਹਾ ਜੀ। ਉਵੇਂ ਜਿਹੜੀ ਖੱਜਲ ਖੁਆਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ ਬੈਠਿਆਂ ਨੂੰ। ਕਿਹੜੇ ਥਾਂ ਤੋਂ ਆਏ ਤੁਸੀਂ? ਫੂਲ ਤੋਂ ਜੀ। ਫੂਲ ਤੋਂ? ਹਾਂਜੀ। ਤੁਹਾਡੇ ਫੂਲ ਦਾ ਹਾਲ ਬੜਾ ਮਾੜਾ ਗਾ ਇੱਥੋਂ ਦਾ, ਅਸੀਂ ਲੰਘ ਕੇ ਆਏ ਆ। ਹੁਣ ਕਹਿੰਦੇ ਸੀਵਰੇਜ ਪੈਣ ਵਾਲਾ ਗਾ, ਪਾਇਆ ਸੀਵਰੇਜ ਕਿਤੇ? ਸੀਵਰੇਜ ਪਾਇਆ ਨਹੀਂ ਜੀ, ਪਹਿਲਾਂ ਇਹਨਾਂ ਨੇ ਬੁਰਾ ਹਾਲ ਕਰਤਾ, ਇਹਨਾਂ ਨੇ ਵਿਕਾਸ ਕਰਦੇ ਨਹੀਂ ਅੱਗੇ ਨੂੰ, ਤਾਂ ਨੇ ਵਿਕਾਸ ਕੀਤੇ ਨਹੀਂ ਇਹਨਾਂ ਨੇ, ਬਹੁਤ ਨੁਕਸਾਨ ਕਰੀ ਜਾਂਦੇ, ਬੁਰਾ ਹਾਲ ਹੋਇਆ। ਕਾਲਜ ਕੋਲ ਜਾ ਕੇ ਦੇਖੋ ਕੀ ਹਾਲ ਹੋਇਆ ਪਿਆ, ਉੱਥੇ ਯੂਨੀਵਰਸਿਟੀ ਪੜ੍ਹਨ ਜਾਂਦੇ ਜਵਾਕ, ਨੁਕਸਾਨ ਦੇਖੋ ਕੀ ਹੋ ਜਾਂਦਾ। ਇਹ ਵਿਕਾਸ ਕਰਨਗੇ? ਇਹ ਹਾਲ ਹੈ ਜੀ। ਤੁਸੀਂ ਮਜ਼ਦੂਰੋਂ ਆ ਜਾਓ, ਉਰੇ ਆ ਜਾਓ ਤੁਸੀਂ। ਕਿਸਾਨ ਤੇ ਮਜ਼ਦੂਰ ਦਾ ਜਿਹੜਾ ਰਿਸ਼ਤਾ ਹੁੰਦਾ ਉਹ 9 ਮਾਸ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਕਿਸਾਨ ਮਜ਼ਦੂਰ ਬਿਨਾਂ ਨਹੀਂ ਤੇ ਮਜ਼ਦੂਰ ਕਿਸਾਨ ਬਿਨਾਂ ਨਹੀਂ। ਬਈ ਜੀ ਕਿਵੇਂ ਦਾ ਦੇਖਦੇ ਹੋ ਸਰਕਾਰ ਦਾ ਜੋ ਮਾਹੌਲ ਆ, ਸਰਕਾਰ ਜਿਵੇਂ ਚੱਲ ਰਹੀ ਆ? ਸਰਕਾਰ ਨੇ ਤਾਂ ਜੀ ਬਾਈ ਜੀ ਮੈਂ ਕਹਿੰਦਾ ਵੀ ਸਾਡਾ ਤਾਂ ਭੱਠੇ ਹੀ ਬਹਾਤਾ ਨੇ ਭਗਵੰਤ ਮਾਨ ਨੇ, ਸਾਰੇ ਪਾਸੇ ਬਹਾਤਾ ਜੀ। ਅਸੀਂ ਕਹਿੰਦੇ ਵੀ ਸਾਡੇ ਜਿਹੜਾ ਅਕਾਲੀ ਦਲ ਸੀ ਸਾਡੇ ਲਈ ਬਹੁਤ ਬਿਹਤਰ ਸੀਗਾ ਜੀ। ਮੈਂ ਤਾਂ ਗਰੀਬ ਜਨਤਾ ਨੂੰ ਸਾਡੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਭੁੱਲ ਕੇ ਵੀ ਵੋਟ ਨਾ ਪਾਇਓ। ਵੀ ਜਿਹੜਾ ਬਦਲਾਅ ਕਹਿੰਦੇ ਸਾਡੇ ਛਿੱਤਰ ਮਾਰਦੇ ਆ, 4 ਸਪੇਰੇ ਮਰਵਾਉਂਦਾ ਇਹ ਭਗਵੰਤ ਮਾਨ ਦੀ ਵਜ੍ਹਾ, ਇਹ ਸਰਕਾਰ ਦੀ ਵਜ੍ਹਾ ਨਾਲ ਸਾਨੂੰ 4 ਸਪੇਰੇ ਇਹਨੇ ਇਹ ਕਹਿੰਦਾ ਟੀਪਨ ਟੰਗਾਊਂਗਾ ਸਾਈਕਲਾਂ ਤੇ, ਇਹਨੇ ਸਾਡੇ ਲਹਾ ਕੇ ਸਟਾਏ ਆ ਟੀਪਨ। 4 ਸਪੇਰੇ ਸਾਨੂੰ ਖੱਜਲ ਖਰਾਬ, ਇੱਥੇ ਹੀ ਖੱਜਲ ਖਰਾਬ ਹੁੰਦੇ ਆ, ਨਾ ਮਾਲ ਪਿੱਛੇ ਕੀ ਇੱਥੇ ਸਾਨੂੰ ਕਈ ਦਿਨ ਹੋ ਗਏ, ਇੱਕ ਢੇਰੀ ਤੁਹਾਨੂੰ ਦਿਖਾ ਦਿੰਦੇ ਆ। ਅੱਜ 11ਵਾਂ ਦਿਨ ਹੋ ਗਿਆ ਉਹ ਬੰਦੇ ਨੂੰ ਆਏ ਨੂੰ, ਅਸੀਂ ਖੱਜਲ ਖਰਾਬ, ਅਸੀਂ ਫਰੋਲੀ ਜਾਂਦੇ ਆ, ਆਉਂਦੇ ਆ ਡੱਬਾ ਜਿਹਾ ਪਾ ਦਿੰਦੇ ਆ, ਅੱਗੇ ਕੋਈ ਡੱਬਾ ਨਹੀਂ ਛੱਡਦੇ ਜੀ ਉਹ 'ਚ ਦਾਣੇ। ਆਹ ਡੱਬੇ 'ਚ ਐਂ ਪਾਉਣੇ ਆ, ਆਹ 18 ਆ ਗਿਆ, 17 ਆ ਗਿਆ, 15 ਆ ਗਿਆ, 12 ਆ ਗਿਆ, ਉਹਨੂੰ ਚੈੱਕ ਕਰਦੇ, ਅੱਗੇ ਕੋਈ ਨਹੀਂ ਹੁੰਦਾ ਸੀ। ਸਾਨੂੰ ਤਾਂ ਅਸੀਂ ਖੱਜਲ ਖਰਾਬ ਤੇ ਉਹਦੇ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਚੰਗਾ ਸੀ, ਪਰ ਵਿਰੋਧੀ ਤਾਂ ਕਹਿੰਦੇ ਅਕਾਲੀ ਦਲ ਨੇ ਤਾਂ ਪੰਜਾਬ ਲੁੱਟਿਆ, ਅਸੀਂ ਤਾਂ ਪੰਜਾਬ ਨੂੰ ਬਚਾ ਰਹੇ ਹਾਂ। ਨਾ ਜੀ, ਅਸੀਂ ਕਹਿੰਦੇ ਜੀ ਸਾਨੂੰ ਮਨਾਇਆ ਉਹਨਾਂ ਨੇ, ਸਾਨੂੰ ਸਭ ਕੁਝ ਦਿੰਦੇ ਸੀਗੇ, ਇਹਨੇ ਤਾਂ ਸਾਥੋਂ ਸਭ ਕੁਝ ਹੀ ਖੋਹ ਲਿਆ। 2 ਰੁਪਏ ਵਾਲੀ ਕਣਕ ਸੀ, ਇਹਨੇ ਸਾਡੇ ਬੰਦ ਕਰਤਾ ਸਭ ਕੁਝ। ਆਹ ਰਾਸ਼ਨ ਕਾਰਡ ਵਾਲੀ ਪਹਿਲਾਂ ਉਹ 20 ਕਿਲੋ ਪਤਾ ਨਹੀਂ ਵੱਧ ਦਿੰਦੇ ਸੀਗੇ, ਇਹਨਾਂ ਨੇ 15 ਕਿਲੋ ਦਾ ਠੋਕਿਆ, ਉਦੋਂ ਵੀ ਥੱਲੇ ਲਈ ਆਉਂਦਾ, ਸਾਨੂੰ ਤਾਂ ਜਮਾ ਮਾਰਤਾ ਨਹੀਂ। ਹਾਂ, ਸਾਡਾ ਤਾਂ ਭੱਠਾ ਵਾ। ਅਸੀਂ ਆਟਾ ਘਰਾਂ 'ਚ ਪਹੁੰਚਦਾ ਕਰਾਂਗੇ। ਆਟਾ ਹੀ ਸਾਡੇ ਤਾਂ ਅੱਜ ਤੱਕ ਆਇਆ ਨਹੀਂ ਜੀ, ਇਹ ਆਪਦੇ ਘਰਾਂ 'ਚ ਲੈ ਜਾਂਦੇ ਹੋਣਗੇ। ਕਿਹੜੇ ਪਿੰਡ ਤੋਂ ਤੁਸੀਂ? ਮੈਂ ਲੋਕਲ ਹੀ ਰਾਮਪੁਰੇ ਤੋਂ ਜੀ। ਰਾਮਪੁਰੇ ਤੋਂ? ਹਾਂ ਜੀ। ਰਾਮਪੁਰੇ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਰਾਮਪੁਰੇ ਦੇ ਵਿੱਚ ਕਾਫੀ ਲੰਮਾ ਸਮਾਂ ਅਕਾਲੀਆਂ ਦਾ ਦਬਦਬਾ ਰਿਹਾ। ਹਾਂ ਜੀ, ਸਾਡੇ ਬਾਈ ਜੀ ਪਹਿਲਾਂ ਮਲੂਕਾ ਸੀਗਾ, ਜਾ ਕੇ ਘਰ ਦਾ ਹਾਲ ਚਾਲ ਪੁੱਛਦਾ ਸੀ। ਅੱਜ ਤੱਕ ਸਾਡਾ ਐਮਐਲਏ ਅਸੀਂ ਨਾਲੇ ਵੋਟ ਠੋਕ ਕੇ ਪਾਈ ਸੀ ਬਲਕਾਰ ਸਿੱਧੂ ਨੂੰ ਜੀ, ਹਿੱਕ ਥਾਪੜ ਕੇ। ਗਿੱਲਾਂ ਵਾਲੇ ਫਾਟਕਾਂ ਤੇ ਮੇਰਾ ਘਰ ਆ, ਉੱਥੇ ਮੈਂ ਖੁਦ ਕਿਹਾ ਸੀ ਬਲਕਾਰ ਸਿੱਧੂ ਨੂੰ, ਬਾਂਹ ਫੜ ਕੇ ਬਾਈ ਜੀ ਵੋਟ ਪਾਵਾਂਗੇ, ਹਿੱਕ ਠੋਕ ਕੇ ਸਾਡਾ ਕੰਮ ਕਰ ਦਿਓ। ਸਾਡੇ ਜਾ ਕੇ ਗਲੀਆਂ ਦਾ ਦੇਖ ਲਓ ਹਾਲ ਕੀ ਆ, ਬੁਰਾ ਹਾਲ ਆ ਬਹੁਤ, ਜਮਾਂ ਹੀ ਕੁਛ ਵੀ ਨਹੀਂ ਕੀਤਾ ਜੀ। ਸਾਡੇ ਕਿਤੇ ਆ ਕੇ ਖੜਿਆ ਵੀ ਨਹੀਂ, ਬਾਹਲੀ ਵੱਡੀ ਗੱਲ ਕੀ ਆ, ਸਾਡੇ ਮੁਹੱਲੇ ਵੀ ਦੀ ਲੰਘਿਆ ਵੀ ਨਹੀਂ ਜੀ। ਅਸੀਂ 50 ਹੀ ਸੁਨੇਹਾ ਲਾਏ, ਜਾਂ ਜੇ ਕੋਈ ਕੋਰਟ ਕਚਹਿਰੀਆਂ ਦਾ ਕੰਮ, ਅਸੀਂ 2-3 ਵਾਰੀ ਦਫ਼ਤਰ ਜਾ ਕੇ ਆਏ, ਕੋਠੀ 'ਚ ਨੂੰ ਵੜਨ ਵੀ ਨਹੀਂ ਦਿੱਤਾ ਇਹਦੇ ਦਫ਼ਤਰ। ਮਲੂਕੇ ਦੇ ਅਸੀਂ ਪਹਿਲਾਂ ਕਿੰਨੇ ਵਾਰੀ ਜਾਂਦੇ ਸੀ, ਅਸੀਂ ਵੋਟ ਬਣਵਾਉਣੀ ਜਾਂ ਕੁਛ ਵੀ ਕਰਵਾਉਣਾ, ਸਾਡਾ ਅੱਧ ਬੋਲ ਕੰਮ ਹੁੰਦਾ ਸੀ ਕਾਲੀ ਸਰਕਾਰ 'ਚ। ਇਹਦਾ ਜਮਾ ਸਾਡਾ ਤਾਂ ਭੱਠਾ ਬਾਤ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਗਰੀਬ ਜਨਤਾ ਸਾਡੀ ਨੂੰ, ਪਰ ਵੋਟ ਇਹਨੂੰ ਨਾ ਪਾਇਓ। ਕਿਹਨੂੰ ਜੀ? ਆਮ ਪਾਰਟੀ ਨੂੰ ਜਮਾ ਹੀ ਨਹੀਂ। ਫਿਰ ਲੋਕ ਕਿਹਨੂੰ ਪਾਉਣ? ਪਹਿਲਾਂ ਦੇਖ, ਅਕਾਲੀ ਦਲ ਆ ਜੇ ਸਾਡੇ ਲਈ ਬਿਹਤਰ ਆ ਜੀ ਇਸ ਤੱਕ ਨਹੀਂ। ਅਕਾਲੀ ਦਲ? ਹਾਂ ਜੀ, ਹਾਂ, ਬਹੁਤ ਵਧੀਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਸਰਕਾਰ ਆ, ਸਰਕਾਰ ਨੂੰ ਦੇਖਦੇ ਹੋਏ ਕਿਵੇਂ ਦੇ ਹਾਲਾਤ ਲੱਗਦੇ ਨੇ ਸਰਕਾਰ ਦੇ? ਤੁਸੀਂ ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨਾਂ ਤੋਂ ਬੈਠੇ ਹੋ ਪਹਿਲਾਂ ਤਾਂ ਇਹ ਦੱਸ ਦਿਓ। ਮੈਂ ਪਰਸੋਂ ਆਇਆ ਜੀ। ਪਰਸੋਂ ਆਏ ਹੋ? ਹਾਂਜੀ, ਕੋਈ ਇੱਥੇ ਪੁੱਛ ਗਿੱਛ ਨਹੀਂ, ਭੋਰਾ ਵੀ ਆ ਕੇ ਬਹਿ ਜਾਂਦੇ ਆ, ਬਸ ਰਾਤ ਨੂੰ ਮੱਛਰ ਖਾਈ ਜਾਂਦਾ ਸਾਨੂੰ, ਕੋਈ ਪੁੱਛ ਗਿੱਛ ਨਹੀਂ, ਭੋਰਾ ਵੀ
ਕਿਹੜੇ ਪਿੰਡ ਤੋਂ ਆਏ ਹੋ? ਆ ਗਿੱਲ ਕਲਾਂ ਜੀ। ਗਿੱਲ ਕਲਾਂ। ਹਾਂਜੀ। ਹਾਲਾਤ ਕੀ ਕਹਿੰਦੇ ਨੇ ਇਸ ਵਾਰ ਵੋਟਾਂ ਦੇ, ਜੋ ਚੋਣਾਂ ਆ ਰਹੀਆਂ ਨੇ, ਇਲੈਕਸ਼ਨ ਆ ਰਹੇ ਨੇ ਲੋਕ ਸਭਾ ਦੇ? ਹਾਲਾਤ ਤਾਂ ਜੀ ਇਹਨਾਂ ਦੇ ਬਸ ਗੱਲਾਂ ਬਾਤਾਂ ਸਾਰਿਆਂ ਦੀਆਂ, ਕੋਈ ਕੁਝ ਨਹੀਂ ਕਰਦਾ। ਕਾਲੀ ਵੀ ਆ ਗਏ, ਕਾਂਗਰਸ ਵੀ ਆ ਗਈ, ਇਹ ਵੀ ਆ ਗਿਆ ਭਗਵੰਤ ਮਾਨ, ਕੁਝ ਨਹੀਂ ਕਰਿਆ। ਵਾ ਗੱਲਾਂ ਗੱਲਾਂ 'ਚ ਹੀ ਸਾਨੂੰ ਖਤਮ ਕਰੀ ਜਾਂਦੇ ਨੇ। ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਿਆ ਕਰਾਂਗੇ, ਸੱਥਾਂ ਦੇ ਵਿੱਚ ਆ ਕੇ ਕਦੇ ਬੈਠਾ ਕੋਈ ਲੀਡਰ ਤੁਹਾਡੇ ਕੋਲ? ਨਾ ਜੀ, ਜਮੀ ਨਹੀਂ ਜੀ, ਕਦੇ ਵਾਸਤੇ ਖਤਮ ਵੀ ਹੀ ਕਰਤੀ ਹੈ ਬਈ ਇਹਨਾਂ ਨੇ। ਕਦੇ ਹੈਂ? ਮੂੰਹ ਸੱਥਾਂ ਦਾ ਜਮਾ ਹੀ ਖਤਮ ਕਰਤੀਆਂ ਵੀਰ ਜੀ, ਹਾਂਜੀ। ਜਮਾ ਹੀ ਬਿਲਕੁਲ ਖਤਮ ਹੀ ਕਰਤੀਆਂ ਸੱਥਾਂ ਦਾ ਇਹਨਾਂ ਨੇ। ਹਲੇ ਬਾਦਲ ਦੀ ਸਰਕਾਰ ਵੇਲੇ ਸੀਗੀਆਂ ਸੱਥਾਂ ਜੀ, ਮਾੜਾ ਮੋਟਾ ਜਾ ਕੇ ਪੁੱਛਦੇ ਦੱਸਦੇ ਸੀਗੇ। ਇਹਨਾਂ ਦਾ ਪੁੱਛਣਾ ਦੱਸਣਾ ਕਿ ਇਹਨਾਂ ਦਾ ਕੋਈ ਐਮਐਲਏ ਜਾ ਕੇ ਕੋਈ ਖੜਦਾ ਨਹੀਂ ਹੈ। ਮੁੜ ਆ ਹੁਣ ਇਲੈਕਸ਼ਨਾਂ ਵੇਲੇ ਆ, ਹੁਣ ਰੇਕ ਭੱਜ ਚੱਲਿਆ ਜੀ ਵੋਟਾਂ ਵੇਲੇ। ਰੇਕ ਜਾਂਦਾ ਗਰੀਬ ਦੇ ਸੱਥ 'ਚ ਵਗ ਜਾਓ ਜੀ, ਸੱਥ 'ਚ ਸਮਝ ਹੱਥ ਨੇ 20 ਮਿੰਟ 30 ਮਿੰਟ ਜਾਣਾ ਹੈ। ਕਿਉਂ ਮਾਲ ਪਸ਼ੂ ਦਾ ਕਰਨਾ, ਚਲੋ ਮਾੜਾ ਮੋਟਾ ਉੱਥੇ ਉਦੋਂ ਨੂੰ ਨਸ਼ੇ ਵਾਲੇ ਆ ਜਾਣਗੇ। ਅੱਛਾ। ਕੋਈ ਦਾਰੂ ਵਾਲਾ, ਕੋਈ ਗੋਲੀਆਂ ਵਾਲਾ। ਸਰਕਾਰ ਉੱਥੇ ਕਹਿੰਦੀ ਅਸੀਂ ਠੱਲ ਪਾ ਰਹੇ ਹਾਂ ਨਸ਼ਾ। ਨਾ ਜੀ ਨਾ ਨਾ, ਉਦੋਂ ਵੱਧ ਗਿਆ ਕੰਮ, ਉਦੋਂ ਵੱਧਦਾ। ਹੁਣ ਹੱਥ ਨੇ ਆ ਕੇ ਦੇਖ ਲਓ, ਉੱਥੇ ਹਾਰ ਕੇ ਤੁਰ ਜੰਨੇ ਆ ਸੋਟੀ ਲੈ ਕੇ। ਆਪਣੇ ਆਪ ਨੂੰ ਸੇਫਟੀ ਮੰਨਦੇ ਹੋ? ਤੁਹਾਡੀ ਸੇਫਟੀ ਹੈ ਕਿਤੇ? ਨਾ ਜੀ। ਕਿਤੇ ਤੁਹਾਨੂੰ ਇਹ ਹੋਇਆ ਹੋਵੇ ਵੀ ਅੱਜ ਅਸੀਂ ਵਧੀਆ ਤਰੀਕੇ ਨਾਲ ਜਾਵਾਂਗੇ, ਵਧੀਆ ਤਰੀਕੇ ਨਾਲ ਖੇਤ 'ਚ ਜਾਵਾਂਗੇ? ਤਾਰਾਂ ਤੂਰਾਂ ਦਾ ਕਹਿੰਦੇ ਕਾਫੀ ਰੌਲਾ ਚੱਲ ਰਿਹਾ, ਤਾਰਾਂ ਵੀ ਵੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ, ਛੱਡਦੇ ਨਹੀਂ ਜਮਾ। ਤਾਂ ਕਿ ਜੀ ਮੇਰੇ ਆਪ ਘਰੋਂ ਸਿਲੰਡਰ ਚੱਕ ਕੇ ਲੈ ਕੇ ਨਸ਼ੇੜੀ ਕੀ ਕਰਾਂਗੇ ਦੱਸੋ? ਅੱਛਾ। ਹਾਂ ਜੀ, ਮੇਰੀਆਂ ਨਸ਼ੇੜੀ ਮੋਟਰਾਂ ਦੀਆਂ ਲੈ ਕੇ 2 ਵਾਰ ਧਾਰਾਂ ਕੱਟੀਆਂ ਗਈਆਂ, ਹਾਂ। ਤੇ ਫਿਰ ਟਰਾਂਸਫਾਰਮ ਸਾਰਾ ਕੁਝ ਖਲਿਆਰ ਗਏ ਉੱਤੇ, ਸਭ ਕੁਝ ਕੱਢ ਕੇ ਲੈ ਗਏ ਵਿੱਚੋਂ। ਤੇਲ ਕੀ, ਹੋਰ ਕੋਈ ਪਿੱਤਲ ਤਾਂਬਾ, ਇੱਕ ਡੱਕਾ ਨਹੀਂ ਛੱਡਿਆ ਉਹਦੇ 'ਚ। ਤੁਹਾਡੇ ਪਿੰਡ ਦਾ ਕੀ ਹਾਲ ਆ ਬਜ਼ੁਰਗੋ? ਸਾਡੇ ਦਾ ਵੀ ਇਦੋਂ ਬੁਰਾ ਹੀ ਹਾਲ ਜੀ, ਰੋਜ਼ ਤਾਰਾਂ ਲੈ ਜਾਂਦੀਆਂ। ਕਿਹੜੀ ਸਰਕਾਰ ਚੰਗੀ ਰਹੀ ਆ ਹੁਣ ਤੱਕ ਦੀ? ਸਰਕਾਰ ਤਾਂ ਕੋਈ ਵੀ ਚੰਗੀ ਨਹੀਂ ਜੀ। ਸਰਕਾਰਾਂ ਜਿਹੜੀਆਂ ਆਉਂਦੀਆਂ ਆਪਦਾ ਢੋਲ ਵਜਾ ਕੇ ਤੁਰ ਜਾਂਦੀਆਂ ਤੇ ਲੋਕਾਂ ਤੋਂ ਬੁੱਧੂ ਬਣਾ ਕੇ ਵੋਟਾਂ ਲੈ ਜਾਂਦੀਆਂ। ਜੇ ਹੁਣ ਅਸੀਂ ਕਹੀਏ ਵੀ ਅਕਾਲੀ ਚੰਗੇ ਸੀ, ਅਸੀਂ ਕਹਿੰਦੇ ਅਕਾਲੀਆਂ ਵਰਗੇ ਮਾੜੇ ਹੀ ਨਹੀਂ ਸੀ। ਨਸ਼ਾ ਤਾਂ ਸਾਰਾ ਅਕਾਲੀਆਂ ਨੇ ਕੀਤਾ। ਜਿਹੜਾ ਪੰਜਾਬ 'ਚ ਨਸ਼ਾ ਫੈਲਾਇਆ ਇਹ ਅਕਾਲੀਆਂ ਦੇ ਦੇਣ ਆ। ਇਹਦਾ ਭਗਵੰਤ ਮਾਨ ਤਾਂ ਕੱਲ੍ਹ ਆਇਆ। ਹਾਂ, ਇਹ ਤੋਂ ਪਹਿਲਾਂ ਚੱਲਦਾ। ਇਹਦਾ ਹੁਣ ਉਦੋਂ ਵਿਗੜੇ ਨੂੰ ਦੇਖੋ, ਇੰਨੇ ਸਾਲ ਹੋ ਗਏ ਵਿਗੜਿਆ ਢਾਂਚਾ, ਇਹਨੂੰ ਹੌਲੀ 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 ਲੋਟ ਆਊ। ਇੱਕੇ ਲੱਗਦਾ ਹੈ ਨਹੀਂ ਵੀ ਚੱਕ ਕੇ ਇਹ ਪੁੜੀ ਆ ਵੀ ਜਾਂ ਪੁੜੀ ਦਿੱਤੀ ਤੇ ਲੋਟ ਹੋ ਗਿਆ ਢਾਂਚਾ। ਇਹਦਾ ਜਿਹੜਾ ਇਹਨਾਂ ਦਾ ਅਕਾਲੀਆਂ ਦਾ ਖਰਾਬ ਕਰਿਆ ਵਾ ਜਾਂ ਕਾਂਗਰਸ ਦਾ ਖਰਾਬ ਕਰਿਆ ਵਾ, ਉਹ ਹੌਲੀ ਹੌਲੀ ਜੇ 2-3 ਪਹਿਲਾਣਾ 'ਚ ਵੀ ਫਿਰ ਲੋਟ ਆਊ। ਇੱਕੇ ਲੱਗਤੇ ਮਾਨ ਕੀ ਕਰਦੇ ਦੇਖੋ। ਜਿਹੜੀ ਮੰਡੀ ਦੇ ਵਿੱਚ ਅਸੀਂ ਅੱਜ ਖੜੇ ਆ ਤਾਂ ਇਹ ਜ਼ਿਲ੍ਹਾ ਬਠਿੰਡਾ ਦਾ ਏਰੀਆ ਪੈ ਜਾਂਦਾ, ਇਲਾਕਾ ਜ਼ਿਲ੍ਹਾ ਬਠਿੰਡਾ ਦਾ ਪੈ ਜਾਂਦਾ। ਤਾਂ ਇਹ ਬੋਰੀਆਂ ਨੇ ਜਿਹੜੀਆਂ ਇਹ ਭਰੀਆਂ ਨੇ। ਤਾਂ ਕਣਕ ਬਈ ਕਿਵੇਂ, ਮਜ਼ਦੂਰਾਂ ਦਾ ਕੀ ਹਾਲ ਚਾਲ ਆ? ਮਜ਼ਦੂਰਾਂ ਦਾ ਬੁਰਾ ਹਾਲ ਆ ਜੀ, ਬਿਲਕੁਲ। ਹਾਂ। ਮਜ਼ਦੂਰ ਲੇਬਰ ਕੋਈ ਜਿਹੜੇ ਲੇਬਰ ਵਾਲਿਆਂ ਨੂੰ ਕੁਝ ਨਹੀਂ ਮਿਲਦਾ ਬਿਲਕੁਲ। ਜਿਹੜਾ ਮੰਨ ਲਓ ਕਿਸਾਨ ਕਹਿੰਦਾ ਮੈਨੂੰ ਬਚਦਾ ਨਹੀਂ, ਠੀਕ ਹੈ, ਕਿਸਾਨ ਕਹਿੰਦਾ ਮੈਨੂੰ ਨਹੀਂ ਬਚਦਾ, ਮਜ਼ਦੂਰ ਕਹਿੰਦਾ ਮੈਨੂੰ ਨਹੀਂ ਬਚਦਾ। ਸਾਰੇ ਪਾਸੇ ਰਗੜਿਆ ਮਜ਼ਦੂਰ ਜਾਂਦਾ। ਮਜ਼ਦੂਰ ਤਾਂ ਕਹਿੰਦਾ ਮੈਂ ਬੁਰਾ ਹਾਲ ਸਾਡਾ, ਕਿਉਂ ਲੇਬਰ ਕੋਈ ਨਹੀਂ ਆਈ ਐਤਕੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਬਰ ਆਊਗੀ ਤਾਂ ਕਾਰਨ ਇਹ ਦੇਖੋ।